अपनी बोली अपनी पहचान पंजाबी हर महफिल दी जान पंजाबियां दी है वखरी शान अपनी बोली अपनी पहचान अपनी बोली अपनी पहचान पंजाबी हर महफिल दी जान पंजाबियां दी है वखरी शान अपनी बोली अपनी पहचान अपनी बोली अपनी पहचान ले वीरो कुड़िये करवड़ा ले सर्व सुहागन करवड़ा ले बाण पैर पाईना सुतड़ा जगाईना रुठड़ा मनाईना ले वीरो कुड़िये करवड़ा ले सर्व सुहागन करवड़ा ले कत्ती नाया टेरीना कुमच रखड़ा फेरीना। सत श्री अकाल कैट पंजाबी दे सारे दर्शकों नूं एक बार फिर शहरी दत्ता वालों प्यार भरिया जी आया नूं और ओ सारियां पैणा जिन्हां ने करवा चौथ रख्या हैगा जिहड़ियां कि सच्चे मन तों इस व्रत ते इतवार करदियां ने उन्हां नूं बहुत बहुत मुबारकां। सो किवें तुसीं सारे ठीक हो? हांजी, करवा चौथ सवेर तों ही शुरू हो जांदा है जिवें कि तुसीं सारे जाणदे हो। हिंदू धर्म दे विच इस त्यौहार दी अपनी ही इक जिहड़ी है मानता हैगी है, सारे मनदे हैगे आ। खास तौर ते जे गल करिए पंजाब की गल करिए, उस तो बाद उत्तर प्रदेश, मध्य प्रदेश, गुजरात, राजस्थान वक्रे वक्रे तरीकों के नाल वक्रे वक्रे रस्मों रिवाज के नाल करवा चौथ का त्यौहार मनाया जाता है। और असी लेडीज सानू मौका मिलता हैगा अपने आप नू सजाउण दा, अपने आप नू वक्रे तरीके दे नाल हर साल कोशिश करदे आ नवे सूट लै लिते फैशन के मुताबक। और जिहड़े करवा चौथ दे विच 16 सिंगार हैगे आ ओह मन्ने जांदे आ कि औरत की खूबसूरती नूं होर वधांदे हैगे आ। सो एक तां तुसीं मैनूं दस सकदे हैगे हो कि 16 सिंगार की हैगे, कि तुहानूं पता है, वैसे असीं पहले एक वारी इस ते गल कर चुके हां अपने प्रोग्राम दे विच। सो 16 सिंगार तों लै के मेहंदी तों लै के उस तों बाद चन्न नूं वेखना छाणनी तों, ओह सारी चीज़ां जिहड़ियां ने करवा चौथ दा हिस्सा हैगियां ने। पर जिवें कि कल तुहानूं सारियां नूं कहा सीगा कि करवा चौथ तुहाडा तजुर्बा की हैगा, तुसी की मनदे हो, तुसी की सोचदे हैगे हो, क्योंकि मैं सोचदी हाँ कि हर दिन अपने रिश्ते दे नाल, वो रिश्ता जिहड़ा कि साडे हसबेंड्स दे नाल, साडे लाइफ पार्टनर दे नाल हैगा, हर दिन उस रिश्ते नूं मेरे ख्याल तो ईमानदारी दे नाल निभाया जाए। जे उस रिश्ते दी जे जरूरतां हैगियां, उस रिश्ते दी जरूरत एक दूजे नूं समां देना हैगा, वह पूरी जिम्मेवारी दे नाल अदा कीतियां जाण ते एक दिन मौका जरूर मिलता हैगा। क्योंकि कहंदे आ ना जे जन्मदिन दी मुबारकां जन्मदिन दी दित्तियां जाण उस दी कीमत होर वध जांदी हैगी आ। अज हुण तुसीं मैनूं कहो शहरी हैप्पी बर्थडे, मैनूं ओह उन्ना चंगा नहीं लगेगा। सो एक दिन जरूर होना चाहीदा, बच्चियां दे लई हुंदा है मदर्स डे हुंदा हैगा, हसबेंड दे लई फादर्स डे हुंदा हैगा। सो करवा चौथ हिंदू धर्म दा एक बड़ा ही पवित्र, बड़ा ही खास औरतां दे वल्लों रख्या जाण वाला त्यौहार है, जिस दे विच हुण दे समें दे विच जिहड़े साडे भरा हैगे ने ओह वी शामिल हो जांदे ने कि जे तुसीं कुरबानियां कर सकदियां हो ते क्यों नहीं असीं वी करवा चौथ तुहाडे लई रख सकदे। औखा हैगा मैनूं पता है, पर करवा चौथ दे नाल जुड़ी कहानियां, करवा चौथ नूं तुसीं की समझदे हो, कि तुहानूं उस दे बारे कुछ पता हैगा, कि तुसीं कुछ बुजुर्ग हैगे हो कुछ दसना चाहुंदे हो जिहड़ा अजकल दी लेडीज़ नूं कुड़ियां नूं नहीं पता हैगा। सो तुसीं फोन कर सकते हैगे, तुहाडा शो हैगा और करवा चौथ जिन्हां पैणां ने रख्या उन्हां नूं बहुत बहुत मुबारकां। तो इस दे नाल ही देखते हाँ कौन जुड़े है साडे नाल। सत श्री अकाल जी। सत श्री अकाल जी। हाँ जी, गिल आंटी किदां, ठीक हो? ठीक
ਤੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਕਰਵਾ ਚੌਥ ਦੀਆਂ, ਜਿਨ੍ਹਾਂ ਜਿਨ੍ਹਾਂ ਅੱਜ ਵਰਤ ਰੱਖਿਆ, ਸਦਾ ਸੁਹਾਗਣਾ ਰਹਿਣ, ਬਹੁਤ ਬਹੁਤ ਮੁਬਾਰਕ। ਤੇ ਖਾਸ ਕਰਕੇ ਮਮਤਾ, ਇੰਦੂ, ਗੀਤਾ, ਹੋਰ ਜਿੰਨੀਆਂ ਵੀ ਭੈਣ ਧੀਆਂ ਨੇ ਰੱਖੇ ਨੂੰ ਵਰਤ, ਸਭ ਸੁਹਾਗਣਾ ਰਹਿਣ। ਵੈਰੀ ਨਾਈਸ, ਬਹੁਤ ਪਿਆਰ। ਇਹੀ ਹੁੰਦਾ ਬਜ਼ੁਰਗਾਂ ਦੀ ਨਜ਼ਰ ਜਿਹੜੀ ਆ ਸਾਰਿਆਂ ਲਈ ਹਮੇਸ਼ਾ। ਗੀਤਾ, ਇੰਦੂ ਸਾਹਿਬ, ਅੱਜ ਵਧਾਈਆਂ ਦਿਓ, ਤੈਨੂੰ ਵੀ, ਤੂੰ ਉਹਨਾਂ ਨੂੰ ਦੇਣੀਆਂ ਨੇ, ਭੈਣਾਂ ਨੇ, ਵੱਡੀਆਂ ਨੇ, ਕੋਈ ਗੱਲ ਨੀ, ਕਈ ਆ ਜਾਏ, ਕੋ ਆਇਆ ਜਾਏ, ਰਲ ਕੇ ਰਹਿਣਾ, ਸਦਾ ਹੀ ਰਲ ਕੇ ਰਹਿਣਾ। ਸੋ ਨਾਈਸ, ਥੈਂਕ ਯੂ ਆਂਟੀ, ਥੈਂਕ ਯੂ ਸੋ ਮਚ, ਵੈਰੀ ਨਾਈਸ। ਲਓ ਜੀ, ਜਿਨ੍ਹਾਂ ਨੇ ਵੀ ਕਰਵਾ ਚੌਥ ਰੱਖੇ ਹੈਗੇ ਆਪਣੇ ਪਤੀ ਦੇ ਲਈ, ਉਸ ਦੀ ਲੰਬੀ ਉਮਰ ਦੇ ਲਈ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਚੰਨ ਚੜ੍ਹਨ ਦਾ ਇੰਤਜ਼ਾਰ ਰਹੇਗਾ। ਔਰ ਜਦੋਂ ਸਮਝ ਨਹੀਂ ਹੁੰਦੀ ਨਾ ਵਰਤਾਂ ਦੀ, ਬੜੇ ਔਖੇ ਲੱਗਦੇ ਹੈਗੇ ਆ, ਉਫ ਕੌਣ ਰੱਖੇਗਾ ਵਰਤ, ਸਾਰਾ ਦਿਨ ਭੁੱਖੇ ਰਹਿਣਾ। ਪਰ ਜਦੋਂ ਅਸੀਂ ਇੱਕ ਰਿਸ਼ਤੇ ਦੇ ਨਾਲ ਬੰਨੇ ਜਾਂਦੇ ਹਾਂ, ਉਸ ਰਿਸ਼ਤੇ ਦੇ ਨਾਲ ਉਸਦੀ ਜ਼ਿੰਮੇਵਾਰੀਆਂ, ਉਸਦੇ ਦੁੱਖ ਸੁੱਖ ਸਾਡੇ ਆਪਣੇ ਹੋ ਜਾਂਦੇ, ਪਤਾ ਵੀ ਨਹੀਂ ਚੱਲਦਾ। ਕਦੋਂ ਉਹ ਸਾਰਾ ਕੁਝ ਅਸੀਂ ਆਪਣੇ ਅੰਦਰ ਸਮੇਟ ਕੇ ਆਪਣੇ ਆਪ ਨੂੰ ਇੱਕ ਪਤੀ ਵਰਤਾ ਔਰਤ ਮੰਨ ਕੇ ਆਪਣੀ ਪੂਰੀ ਜ਼ਿੰਦਗੀ ਜਿਹੜੀ ਹੈ ਕੁਰਬਾਨ ਕਰ ਦਿੰਦੇ ਹਾਂ। ਅੱਜ ਕੱਲ੍ਹ ਦੀਆਂ ਕੁੜੀਆਂ ਜਿਹੜੀਆਂ ਨੇ ਸ਼ਾਇਦ ਉਸ ਗੱਲ ਨੂੰ ਸਮਝਣ ਕਿ ਨਾ ਸਮਝਣ, ਪਰ ਜੇ ਪੁਰਾਣੇ ਵਕਤ ਦੀ ਗੱਲ ਕਰੀਏ ਤੇ ਇੱਕ ਮੈਂ ਕਿਸੇ ਕਿਤਾਬ ਦੀ, ਇੱਕ ਗ੍ਰੰਥ ਦੀ, ਕਿਸੇ ਇੱਕ ਚੀਜ਼ ਦੀ ਗੱਲ ਨਹੀਂ ਕਰ ਰਹੀ ਹਾਂ ਜਿੱਥੇ ਕਿ ਕੁਝ ਖਾਸ ਲਿਖਿਆ ਹੋਇਆ ਮਨੋ ਹੁੰਦਾ ਹੈ। ਕਿਸੇ ਦੇ ਲਈ ਕੁਝ ਕੁਰਬਾਨ ਕਰਨਾ, ਰੱਬ ਦੇ ਲਈ ਕੁਝ ਕੁਰਬਾਨ ਕਰਨਾ, ਬੱਚਿਆਂ ਦੇ ਲਈ ਕੋਈ ਸੈਕਰੀਫਾਈਸ ਕਰਨਾ, ਉਹ ਮਨੋ ਹੁੰਦਾ ਹੈ, ਉਹ ਦਿਲੋਂ ਹੁੰਦਾ, ਉਹ ਕਰਨ ਦਾ ਜਜ਼ਬਾ ਰੱਬ ਦਿੰਦਾ ਹੈਗਾ। ਦੇਖੋ, ਜੇ ਇੱਕ ਦਿਨ ਪਹਿਲੇ ਸਾਨੂੰ ਕਿਹਾ ਜਾਏ ਕਿ ਭੁੱਖੇ ਰਹੋ ਸ਼ਹਿਰੀ, ਪਾਣੀ ਵੀ ਨਹੀਂ ਪੀਣਾ ਹੈਗਾ, ਸੋ ਮੈਂ ਕਹਾਂਗੀ ਕਿ ਨਹੀਂ, ਮੈਨੂੰ ਤੇ ਤਕਲੀਫ ਹੁੰਦੀ ਹੈ, ਮਾਈਗ੍ਰੇਨ ਹੈਗਾ, ਮੈਨੂੰ ਤੇ ਖਾਣਾ ਬਹੁਤ ਜ਼ਰੂਰੀ ਹੈਗਾ। ਪਰ ਅੱਜ ਦੇ ਦਿਨ ਇੱਕ ਰੱਬ ਵੱਲੋਂ ਹੀ ਸਾਰੀਆਂ ਭੈਣਾਂ ਨੂੰ, ਇੱਕ ਰੱਬ ਵੱਲੋਂ ਇੰਨੀ ਮਤਲਬ ਬਖਸ਼ ਹੋ ਜਾਂਦੀ ਹੈ ਕਿ ਤੁਹਾਨੂੰ ਪਤਾ ਹੀ ਨਹੀਂ ਚੱਲਦਾ। ਤੁਸੀਂ ਸਿਰਫ ਦੇਖਦੀਆਂ ਹੈਗੇ ਹੋ ਕਿ ਤੁਸੀਂ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਹੋ, ਤੁਸੀਂ ਕੱਪੜੇ ਕਿੱਦਾਂ ਦੇ ਪਾਏ ਹੈਗੇ ਆ, ਤੁਸੀਂ ਸ਼ਾਮੀ ਲੇਡੀਜ਼ ਦੇ ਨਾਲ ਮੰਦਰ ਜਾਣਾ, ਤੁਸੀਂ ਕਿਵੇਂ ਦਾ ਲੱਗਣਾ ਹੈਗਾ, ਉਸ ਤੇ ਸਾਰਾ ਦਿਨ ਬੀਤ ਜਾਂਦਾ। ਸਾਨੂੰ ਬਿਲਕੁਲ ਨਹੀਂ ਅਹਿਸਾਸ ਹੁੰਦਾ ਕਿ ਅਸੀਂ ਇੱਕ ਬੂੰਦ ਪਾਣੀ ਦੀ ਵੀ ਨਹੀਂ ਪੀਤੀ ਹੈਗੀ ਹੈ। ਸੋ ਉਹਨਾਂ ਸਾਰੀਆਂ ਗੱਲਾਂ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਇਹ ਦਿਨ ਆਉਂਦਾ ਹੈਗਾ। ਦੇਖਦੇ ਹਾਂ ਸਾਡੀਆਂ ਭੈਣਾਂ ਕੀ ਕਹਿ ਰਹੀਆਂ ਨੇ। ਸਤਿ ਸ਼੍ਰੀ ਅਕਾਲ ਜੀ, ਹਾਂਜੀ, ਸਤਿ ਸ਼੍ਰੀ ਅਕਾਲ, ਕੌਣ ਬੋਲ ਰਹੇ ਹੋ? ਹਾਂਜੀ, ਹੈਲੋ, ਹੈਲੋ, ਹਾਂਜੀ, ਕੌਣ ਬੋਲ ਰਹੇ ਹੋ? ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਪਿੰਦਰ ਬੋਲ ਰਹੀ ਹਾਂ ਸ਼ਿਕਾਗੋ ਤੋਂ। ਹਾਂਜੀ ਰਾਜਪਿੰਦਰ ਜੀ, ਜੀ ਟੀਵੀ ਦੀ ਆਵਾਜ਼ ਹੌਲੀ ਕਰ ਦਿਓ ਰਾਜਪਿੰਦਰ, ਮੇਰੇ ਨਾਲ ਫੋਨ ਤੇ ਗੱਲ ਕਰੋ। ਹਾਂਜੀ ਹਾਂਜੀ, ਤੁਸੀਂ ਅੱਜ ਉਹਦਾ ਕਰਿਆ ਬਹੁਤ ਸੋਹਣੇ ਲੱਗ ਰਹੇ ਹੋ ਤੁਸੀਂ। ਥੈਂਕ ਯੂ, ਥੈਂਕ ਯੂ ਸੋ ਮਚ, ਬਹੁਤ ਬਹੁਤ ਸ਼ੁਕਰੀਆ। ਔਰ ਬੜਾ ਮਜ਼ਾ ਆਉਂਦਾ ਹੈ ਜਦੋਂ ਕੋਈ ਵੀ ਫੰਕਸ਼ਨ ਹੁੰਦਾ, ਸਾਨੂੰ ਲੇਡੀਜ਼ ਨੂੰ ਮੌਕਾ ਮਿਲ ਜਾਂਦਾ ਹੈ ਕਿ ਹੋਰ ਜ਼ਿਆਦਾ ਨਾ ਨਵੇਂ ਕੱਪੜੇ ਪਾਈਏ, ਹੋਰ ਜ਼ਿਆਦਾ ਸਾਜ ਸ਼ਿੰਗਾਰ ਕਰੀਏ। ਸੋ ਲੇਡੀਜ਼ ਨੂੰ ਮੇਰੇ ਖਿਆਲ ਤੋਂ ਅੱਜ ਦਾ ਦਿਨ ਖਾਸ ਜਿਹੜਾ ਉਹਨਾਂ ਨੂੰ ਸਮਰਪਿਤ ਹੈਗਾ ਕਿ ਜਿਵੇਂ ਮਰਜ਼ੀ ਤੁਸੀਂ ਤਿਆਰ ਹੋਵੋ, ਤੁਹਾਨੂੰ ਪੂਰੀ ਛੂਟ ਹੈਗੀ ਹੈ। ਸੋ ਤੁਹਾਡੇ ਏਰੀਆ ਦੇ ਵਿੱਚ ਕਰਵਾ ਚੌਥ ਮਨਾਇਆ ਜਾਂਦਾ ਹੈ, ਰੱਖਦੀਆਂ ਲੇਡੀਜ਼ ਤੁਹਾਡੀ ਫਰੈਂਡਸ? ਸ਼ੈਰੀ, ਮੈਨੂੰ ਤਾਂ ਜ਼ਿਆਦਾ ਇਹਦੇ ਬਾਰੇ ਆਪਣੇ, ਯੂ ਨੋ, ਅਸੀਂ ਤਾਂ ਨਹੀਂ ਰੱਖਦੇ ਹੈਗੇ ਬਰਤਨ, ਆਪਣੇ ਧਰਮ ਸਿੱਖ ਧਰਮ ਦੇ ਵਿੱਚ ਇਹਦਾ ਕੋਈ ਖਾਸ ਮਹੱਤਵ ਨਹੀਂ ਹੈਗਾ। ਬਿਲਕੁਲ ਬਿਲਕੁਲ, ਸਿੱਖ ਧਰਮ ਦੇ ਵਿੱਚ ਵਰਤ ਦਾ ਕੋਈ ਖਾਸ ਮਹੱਤਵ ਨਹੀਂ ਹੈਗਾ, ਤੁਸੀਂ ਬਿਲਕੁਲ ਠੀਕ ਕਿਹਾ। ਕਿਉਂਕਿ ਜੇ 1136 ਦੇ ਵਿੱਚ ਜਦੋਂ ਆਦਿ ਗ੍ਰੰਥ ਜਿਹੜਾ ਹੈ, ਜਿਸ ਦੀ ਸਥਾਪਨਾ ਕੀਤੀ ਗਈ ਸੀ, ਉਸ ਦੇ ਵਿੱਚ ਸਾਫ਼ ਲਿਖਿਆ ਹੋਇਆ ਕਿ ਵਰਤ ਨੂੰ ਅਸੀਂ ਨਹੀਂ ਮੰਨਦੇ ਹੈਗੇ ਆ, ਮੈਂ ਵਰਤ ਨੂੰ ਨਹੀਂ ਮੰਨਦਾ। ਸੋ ਮੈਨੂੰ ਬਿਲਕੁਲ, ਮੈਂ ਮੰਨਦੀ ਹਾਂ ਇਸ ਗੱਲ ਨੂੰ। ਹਾਂਜੀ, ਔਰ ਬਾਕੀ ਚਲੋ, ਜਿੱਦਾਂ ਕੁੜੀਆਂ ਨੂੰ ਸੋਹਣੇ ਕੱਪੜੇ ਮਿਲ ਜਾਂਦੇ ਆ, ਅੱਜ ਕੱਲ ਬਿਲਕੁਲ ਬਿਲਕੁਲ, ਅੱਜ ਕੱਲ ਦਾ ਟਾਈਮ ਹੀ ਉਦਾਂ ਦਾ ਆ ਗਿਆ। ਜੇ ਆਪਾਂ ਪੁਰਾਣੇ ਟਾਈਮ ਦੀ ਗੱਲ ਕਰੀਏ, ਉਦੋਂ ਤੇ ਜਿਹੜੀ ਉਹ ਛਾਲ ਹੁੰਦੀ ਸੀ, ਅਖਰੋਟ ਦੀ, ਦਰਖਤ ਦੀ ਛਾਲ, ਉਸ ਨੂੰ ਹੀ ਬੁੱਲਾਂ ਤੇ ਮਲ ਲੈਂਦੇ ਸੀਗੇ, ਨਹੁੰ ਉਸ ਦੇ ਨਾਲ ਹੀ ਲਾਲ ਕਰ ਲੈਂਦੇ ਸੀਗੇ। ਹੁਣ ਤਾਂ ਪਿਓਰ ਬਿਜ਼ਨਸ ਹੈਗਾ, ਪਿਓਰ ਫੈਸ਼ਨ ਹੈਗਾ, ਫੈਂਸੀ ਸ਼ੋਜ਼ ਹੋ ਜਾਂਦੇ ਨੇ ਕਈ ਵਾਰੀ ਤੇ, ਕਿ ਉਸ ਅੱਜ ਕੱਲ ਉਹ ਗੱਲ ਨਹੀਂ ਹੈਗੀ ਹੈ। ਹਾਂਜੀ, ਇਹ ਤੇ ਗੱਲ ਬਿਲਕੁਲ ਠੀਕ ਹੈ। ਸੋ ਥੈਂਕ ਯੂ ਸੋ ਮਚ ਰਾਜਵੀਰ ਜੀ, ਥੈਂਕ ਯੂ, ਸਤਿ ਸ਼੍ਰੀ ਅਕਾਲ ਜੀ। ਮੁਬਾਰਕਾਂ ਬਹੁਤ ਬਹੁਤ ਸ਼ੁਕਰੀਆ ਜੀ, ਮੈਂ ਤੁਹਾਡੀਆਂ ਮੁਬਾਰਕਾਂ ਲੈ ਰਹੀ ਹਾਂ।
ਜੀ ਹੋਰ ਅਸੀਂ ਤੇ ਨਹੀਂ ਮੈਂ ਰੱਖਦੇ ਹੈਗੇ ਵਰਤ ਪਰ ਵੇਖ ਕੇ ਬਹੁਤ ਚੰਗਾ ਲੱਗਦਾ ਮੈਂ ਕਿਹਾ ਮੁਬਾਰਕਾਂ ਦਿੰਦੇ ਹਾਂ ਸ਼ੈਰੀ ਜੀ ਨੂੰ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ ਸੋ ਮਚ ਥੈਂਕ ਯੂ ਹਾਂਜੀ ਥੈਂਕ ਯੂ ਜੀ ਸਤਿ ਸ਼੍ਰੀ ਅਕਾਲ ਜੀ ਕੌਣ ਗੱਲ ਕਰ ਰਹੇ ਹੋ ਸਤਿ ਸ਼੍ਰੀ ਅਕਾਲ ਜੀ ਸ਼ੈਰ ਕੀ ਹਾਲ ਚਾਲ ਹਾਂਜੀ ਬਿਲਕੁਲ ਠੀਕ ਤੁਸੀਂ ਸੁਣਾਓ ਬਸ ਮੈਂ ਬਿਲਕੁਲ ਠੀਕ ਹੈ ਮੈਂ ਅਮਰਜੀਤ ਬੋਲ ਰਹੀ ਹਾਂ ਵਰਜੀਨੀਆ ਤੋਂ ਹਾਂਜੀ ਤੁਸੀਂ ਅੱਜ ਬੜੇ ਸੋਹਣੇ ਲੱਗ ਰਹੇ ਹੋ ਜੀ ਬਿਲਕੁਲ ਮੈਨੂੰ ਪਤਾ ਸੀਗਾ ਮੈਂ ਕਿਹਾ ਅੱਜ ਜਿਹੜੀਆਂ ਸਾਡੀ ਭੈਣਾਂ ਦੇ ਕਾਲ ਜ਼ਿਆਦਾਤਰ ਹੁੰਦੇ ਆ ਕਿ ਕੋਈ ਟੌਪਿਕ ਹੁੰਦਾ ਹੈ ਪਰ ਅੱਜ ਦਾ ਟੌਪਿਕ ਤੇ ਜਿਹੜਾ ਉਹ ਲਾਲ ਰੰਗ ਹੀ ਜਿਹੜਾ ਨਾ ਉਹ ਵੈਸੇ ਹੀ ਬੜਾ ਸਾਨੂੰ ਲੇਡੀਜ਼ ਨੂੰ ਬਹੁਤ ਆਕਰਸ਼ਿਤ ਕਰਦਾ ਹੈਗਾ ਥੈਂਕ ਯੂ ਸੋ ਮਚ ਸੋ ਮੈਂ ਵੀ ਕਿਹਾ ਚਲੋ ਮੌਕਾ ਮਿਲ ਰਿਹਾ ਹੈਗਾ ਵਰਤ ਰੱਖਿਆ ਹੈਗਾ ਪਿਆਰ ਤੇ ਹੁਣ ਤੁਹਾਡਾ ਪ੍ਰੋਗਰਾਮ ਦੇਖਦੀ ਰਹਿਣੀ ਆ ਪਰ ਮੈਂ ਅੱਜ ਪਹਿਲੇ ਦਿਨ ਤੁਹਾਨੂੰ ਕਾਲ ਕੀਤੀ ਆ ਜੀ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ ਸੋ ਮਚ ਬੜੀ ਖੁਸ਼ੀ ਹੋਈ ਕਰਾ ਚੌਥ ਦੇ ਵਰਤ ਦੀ ਤੇ ਭੈਣਾਂ ਵਾਸਤੇ ਬੜਾ ਚੰਗਾ ਲੱਗਦਾ ਸਭ ਨੂੰ ਜੀ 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 ਤੇ ਮੈਂ ਤੁਸੀਂ ਮੈਂ ਤੁਹਾਡਾ ਟੀਵੀ ਹੁਣ ਇਸ ਟਾਈਮ ਵੇਖ ਰਹੀ ਹਾਂ ਮੇਰੇ ਹਸਬੈਂਡ ਦੇ ਨਾਲ ਬਹਿ ਕੇ ਤੇ ਮੈਂ ਕਿਹਾ ਮੈਂ ਵੀ ਕਾਲ ਕਰਾਂ ਮੈਂ ਵੇਖ ਪ੍ਰੋਗਰਾਮ ਵੇਖਦੀ ਰਹਿ ਜਾਣੀ ਪਰ ਮੈਂ ਕਾਲ ਨਹੀਂ ਕਰਦੀ ਤੁਹਾਨੂੰ ਸੌਰੀ ਕੋਈ ਗੱਲ ਨਹੀਂ ਤੁਸੀਂ ਪ੍ਰੋਗਰਾਮ ਦੇਖਦੇ ਹੋ ਸਾਡੇ ਟੀਵੀ ਚੈਨਲ ਦੇ ਨਾਲ ਜੁੜੇ ਹੋ ਬਹੁਤ ਬਹੁਤ ਸ਼ੁਕਰੀਆ ਲੱਗਦਾ ਬੜਾ ਚੰਗਾ ਲੱਗਦਾ ਪ੍ਰੋਗਰਾਮ ਤੁਹਾਡਾ ਸ਼ੈਰੀ ਮੈਨੂੰ ਤੇ ਠੀਕ ਹੈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੌਣ ਬੋਲ ਰਹੇ ਹੋ ਮੁਬਾਰਕਾਂ ਲੈਣ ਦਾ ਦਿਨ ਬਣ ਗਿਆ ਹੈਗਾ ਤੁਸੀਂ ਵੀ ਕੁਛ ਦੱਸੋ ਔਰ ਜ਼ਿਆਦਾ ਜਦੋਂ ਆਪਾਂ ਗੱਲ ਕਰਦੇ ਹਾਂ ਇੱਕ ਵਰਤ ਦੀ ਗੱਲ ਨਹੀਂ ਹੈਗੀ ਹੈ ਇੱਕ ਜਿਹੜਾ ਔਰਤ ਦਾ ਜੀਵਨ ਹੈ ਜਿਵੇਂ ਕਿ ਰੀਤ ਦਾ ਵਿਸ਼ੇ ਸੀਗਾ ਬਹੁਤ ਹੀ ਪਿਆਰਾ ਵਿਸ਼ੇ ਸੀਗਾ ਔਰਤ ਦੇ ਕਈ ਧਰਮ ਕਈ ਰਿਸ਼ਤੇ ਕਈ ਨਾਤੇ ਧਰਮ ਦੇ ਵਿੱਚ ਕਈ ਤਰੀਕੇ ਦੇ ਉਸਦੇ ਉੱਪਰ ਜ਼ਿੰਮੇਵਾਰੀਆਂ ਇੱਕ ਧਰਮ ਨੂੰ ਲੈ ਕੇ ਸਹੁਰਿਆਂ ਨੂੰ ਲੈ ਕੇ ਪੇਕਿਆਂ ਨੂੰ ਲੈ ਕੇ ਸਾਰੀ ਜ਼ਿੰਮੇਵਾਰੀਆਂ ਔਰਤ ਦੇ ਉੱਪਰ ਔਰ ਉਸ ਤੋਂ ਬਾਅਦ ਜੇ ਔਰਤ ਵਰਤ ਰੱਖਦੀ ਹੈਗੀ ਹੈ ਤੇ ਉਹਦਾ ਇਹ ਮਤਲਬ ਨਹੀਂ ਕਿ ਇੱਕ ਸਾਜ ਸੱਜਾ ਤੱਕ ਜਾਂ ਅਸੀਂ ਸ਼ਿੰਗਾਰ ਤੱਕ ਹੀ ਸੀਮਤ ਰਹਿ ਗਏ ਹਾਂ ਉਸਦਾ ਮਤਲਬ ਉਸਦੀ ਇੱਜ਼ਤ ਵੀ ਹੈਗੀ ਹੈ ਉਸਦਾ ਮਤਲਬ ਉਸਦਾ ਵਜੂਦ ਵੀ ਹੈਗਾ ਉਸਦੀ ਆਪਣੀ ਪਹਿਚਾਣ ਵੀ ਹੈਗੀ ਹੈ ਕਿ ਸਾਰਾ ਦਿਨ ਭੁੱਖੀ ਰਹਿਣ ਤੋਂ ਬਾਵਜੂਦ ਇੱਕ ਕਰਵਾ ਚੌਥ ਦੇ ਵਰਤ ਦੀ ਗੱਲ ਨਹੀਂ ਹੈਗੀ ਜੇ ਔਰਤ ਦੇ ਮਨ ਦੇ ਵਿੱਚ ਕੋਈ ਗੱਲ ਚੰਗੀ ਲੱਗੀ ਹੈ ਤੇ ਉਹ ਪਤਾ ਨਹੀਂ ਕਿੰਨੀ ਖੁਸ਼ ਹੋਏਗੀ ਉਸਨੂੰ ਕਿਸੇ ਸਾਜ ਦੀ ਸ਼ਿੰਗਾਰ ਦੀ ਲੋੜ ਨਹੀਂ ਹੈ ਪਰ ਜੇ ਉਸਦਾ ਮਨ ਦੁਖੀ ਹੈਗਾ ਕਿਸੇ ਵੀ ਗੱਲ ਤੋਂ ਤੇ ਫਿਰ ਉਸ ਤੋਂ ਬਾਅਦ ਤੇ ਮੇਰੇ ਖਿਆਲ ਤੋਂ ਕੋਈ ਅਜਿਹੀ ਗੱਲ ਹੀ ਨਹੀਂ ਰਹਿ ਜਾਂਦੀ ਉਹ ਉਸਦੇ ਫੇਸ ਤੇ ਨਜ਼ਰ ਆ ਜਾਂਦਾ ਹੈਗਾ ਉਸਦੀ ਸੋਚ ਤੇ ਨਜ਼ਰ ਆ ਜਾਂਦਾ ਉਸਦੀ ਐਕਟੀਵਿਟੀਜ਼ ਤੇ ਨਜ਼ਰ ਆ ਜਾਂਦਾ ਹੈਗਾ ਸੋ ਗੱਲ ਕਰਦੇ ਹਾਂ ਕਰਵਾ ਚੌਥ ਦੇ ਨਾਲ ਜੁੜੀ ਇੱਕ ਔਰਤ ਦੀ ਇੱਕ ਪੂਰਨ ਉਸਦੀ ਹਸਤੀ ਦੀ ਕਿ ਉਸ ਨੂੰ ਉਸ ਲੈਵਲ ਦਾ ਜਿਹੜਾ ਸਨਮਾਨ ਹੈਗਾ ਕਿ ਉਹ ਮਿਲ ਰਿਹਾ ਹੈਗਾ ਕਿ ਉਹ ਇੰਨੀ ਕੋਸ਼ਿਸ਼ਾਂ ਕਰਕੇ ਵੀ ਇੱਕ ਦਿਨ ਅੱਜ ਦੇ ਦਿਨ ਦੇ ਲਈ ਤੁਹਾਨੂੰ ਪਤਾ ਔਰਤਾਂ ਜਿਹੜੀਆਂ ਕਿ ਵਰਤ ਦੇ ਵਿੱਚ ਸ਼ਾਮਲ ਹੁੰਦੀਆਂ ਨੇ ਉਹ ਕਿੰਨੇ ਕਿੰਨੇ ਦਿਨਾਂ ਪਹਿਲੇ ਤੋਂ ਤਿਆਰੀ ਕਰਦੀਆਂ ਨੇ ਔਰ ਜਦੋਂ ਤਿਆਰੀ ਕਰਦੀਆਂ ਨੇ ਹੋ ਸਕਦਾ ਨਵੀਆਂ ਚੂੜੀਆਂ ਖਰੀਦ ਕੇ ਲਿਆਈਆਂ ਨਵੇਂ ਕੱਪੜੇ ਖਰੀਦ ਕੇ ਲਿਆਈਆਂ ਔਰ ਉਸ ਤੋਂ ਬਾਅਦ ਸ਼ਾਮੀ ਹਸਬੈਂਡ ਨੇ ਉਸਨੂੰ ਬਿਲਕੁਲ ਨਜ਼ਰਅੰਦਾਜ਼ ਕਰ ਦਿੱਤਾ ਉਸਨੂੰ ਵੇਖਿਆ ਵੀ ਨਹੀਂ ਪਰ ਉਸਨੂੰ ਰੀਤ ਚੜੀ ਹੋਈ ਹੈ ਕਿ ਮੈਂ ਵਰਤ ਰੱਖਣਾ ਹੈਗਾ ਉਸਦੇ ਲਈ ਮੈਂ ਸਾਰਾ ਦਿਨ ਭੁੱਖੇ ਰਹਿਣਾ ਹੈ ਆਪਣੇ ਪਤੀ ਦੇ ਲਈ ਮੈਂ ਉਸਦੀ ਲੰਬੀ ਉਮਰ ਦੀ ਕਾਮਨਾ ਕਰਨੀ ਹੈ ਉਸਦੇ ਲਈ ਭਾਵੇਂ ਉਹ ਮੇਰੇ ਨਾਲ ਗੁੱਸਾ ਕਰਦਾ ਭਾਵੇਂ ਉਸਨੂੰ ਮੇਰੇ ਨਾਲ ਕਿੰਨੇ ਹੀ ਸ਼ਿਕਵੇ ਨੇ ਸ਼ਿਕਾਇਤਾਂ ਨੇ ਪਰ ਮੈਂ ਉਸਦੇ ਲਈ ਵਰਤ ਰੱਖਣਾ ਹੈਗਾ ਜਦੋਂ ਇਹ ਭਾਵਨਾ ਮਨ ਦੇ ਵਿੱਚ ਆ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਸ਼ਿੰਗਾਰ ਹੈਗਾ ਜਿਹੜਾ ਖੂਬਸੂਰਤ ਲੱਗਣਾ ਹੈਗਾ ਜਿਹੜੀ ਆ ਬਾਹਰੀ ਸਜਾਵਟ ਹੈਗੀ ਆ ਉਸਦੇ ਫਿਰ ਕੋਈ ਮਾਇਨੇ ਨਹੀਂ ਹੁੰਦੇ ਜੇ ਇਸ ਤੋਂ ਬਗੈਰ ਵੀ ਕੀ ਪੁਰਾਣੇ ਜ਼ਮਾਨੇ ਦੇ ਵਿੱਚ ਇਹ ਸਭ ਕੁਛ ਸੀਗਾ ਨਹੀਂ ਪਤਾ ਨਹੀਂ ਕਿੱਥੋਂ ਕੱਪੜਾ ਬਣਦਾ ਸੀਗਾ ਕੌਣ ਕਿੱਥੇ ਲੈ ਕੇ ਜਾਂਦੇ ਸੀਗੇ ਔਰ ਜੇ ਇਸ ਵਰਤ ਦੀ ਗੱਲ ਕਰੀਏ ਇਸ ਦੇ ਨਾਲ ਬੜੀਆਂ ਕਹਾਣੀਆਂ ਜੁੜੀਆਂ ਹੋਈਆਂ ਨੇ ਜਿਹੜੀ ਕਿ ਮੈਂ ਸ਼ੋਅ ਦੇ ਵਿੱਚ ਤੁਹਾਡੇ ਨਾਲ ਸ਼ਾਮਿਲ ਕਰਦੀ ਰਵਾਂਗੀ ਤੁਹਾਡੇ ਕਾਲਸ ਲੈਣੇ ਆ ਸਤਿ ਸ਼੍ਰੀ ਅਕਾਲ ਜੀ ਹੈਲੋ ਜੀ ਸਤਿ ਸ਼੍ਰੀ ਅਕਾਲ ਗੁੱਡ ਗੇ ਹਾਂਜੀ
ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਕਰਵਾ ਚੌਥ ਦੀ ਵਧਾਈ ਦਿੰਦਾ ਵੀ ਯੂ ਨੋ ਸਾਡੀ ਲਈ ਗੁੱਡ ਪ੍ਰੋਗਰਾਮ ਯੂ ਆਰ ਡੂਇੰਗ ਜੀ ਥੈਂਕ ਯੂ ਜੀ ਸਰ ਥੈਂਕ ਯੂ ਸੋ ਮਚ ਹਾਂਜੀ ਤੇ ਦੂਜਾ ਇਹ ਹੈ ਬਈ ਜੇ ਆਪਾਂ ਇੱਕ ਦਿਨ ਵਰਤ ਰੱਖ ਕੇ ਤੇ ਯੂ ਨੋ ਕੈਨ ਵੀ ਪਤੀ ਦੀ ਉਮਰ ਆਪਾਂ ਲੰਮੀ ਕਰ ਸਕਦੇ ਬਿਲਕੁਲ ਨਹੀਂ ਕਰ ਸਕਦੇ ਔਰ ਇਹ ਬਿਲਕੁਲ ਸੱਚੀ ਗੱਲ ਹੈ ਅੱਜ ਕੱਲ ਦੇ ਕਲਯੁਗ ਦੇ ਵਿੱਚ ਨਹੀਂ ਕਰ ਸਕਦੇ ਕਿਉਂਕਿ ਪਰ ਅਸੀਂ ਨਜ਼ਰ ਅੰਦਾਜ਼ ਵੀ ਨਹੀਂ ਕਰ ਸਕਦੇ ਆਪਣੇ ਰੀਤੀ ਰਿਵਾਜ ਨੂੰ ਜਿਨ੍ਹਾਂ ਦੇ ਨਾਲ ਅਸੀਂ ਬਚਪਨ ਗੁਜ਼ਾਰਿਆ ਹੈਗਾ ਸਮਝਣਾ ਬਹੁਤ ਜ਼ਰੂਰੀ ਹੈ ਇੱਕ ਦਿਨ ਤੁਸੀਂ ਮੈਂ ਉਹੀ ਗੱਲ ਪਹਿਲੇ ਕਹੀ ਹੈ ਕਿ ਜੇ ਜਨਮ ਦਿਨ ਦੀਆਂ ਮੁਬਾਰਕਾਂ ਜਨਮ ਦਿਨ ਵਾਲੇ ਦਿਨ ਨਹੀਂ ਦਿਓਗੇ ਅੱਗੇ ਪਿੱਛੇ ਦਿਓਗੇ ਤੇ ਉਸ ਦੇ ਨਾਲ ਉਸ ਦੀ ਵੈਲਿਊ ਘੱਟ ਜਾਏਗੀ ਸੋ ਇੱਕ ਦਿਨ ਮੁਬਾਰਕਬਾਦ ਚਲੋ ਇੱਕ ਦਿਨ ਸਜਨ ਸਜਾਉਣ ਦਾ ਦਿਨ ਹੈ ਮੰਨ ਕੇ ਚੱਲਦੇ ਹਾਂ ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ ਸਜਨ ਸਜਾਉਣ ਦਾ ਦਿਨ ਹੈਗਾ ਹਾਂਜੀ ਬਹੁਤ ਬਹੁਤ ਸ਼ੁਕਰੀਆ ਬਿਲਕੁਲ ਠੀਕ ਜੀ ਸਜਨ ਸਜਾਉਣ ਦਾ ਦਿਨ ਹੈ ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਕਿਉਂਕਿ ਜੇ ਆਪਾਂ ਰਿਸ਼ਤੇ ਨੂੰ ਉਸ ਦੀ ਵੈਲਿਊ ਨੂੰ ਸਮਝੀਏ ਤੇ ਉਹ ਹਰ ਸਾਲ ਦੇ ਹਰ ਦਿਨ ਹੈਗੀ ਆ ਜ਼ਿੰਦਗੀ ਭਰ ਹੈਗੀ ਆ ਜਿਸ ਦੇ ਨਾਲ ਸਾਡੀ ਡੋਰ ਬਣੀ ਹੈ ਉਸ ਦੇ ਨਾਲ ਹਰ ਦਿਨ ਇਮਾਨਦਾਰੀ ਦੇ ਨਾਲ ਜੀਣਾ ਦੋਨੋਂ ਪੱਖੋਂ ਐਨੀ ਕਿ ਉਹ ਔਰਤ ਦੇ ਵੱਲੋਂ ਹੈਗੀ ਹੈ ਉਹ ਆਦਮੀ ਦੇ ਵੱਲੋਂ ਵੀ ਉਨੀ ਹੀ ਜ਼ਿੰਮੇਵਾਰੀ ਹੈਗੀ ਹੈ ਸੋ ਇਸ ਵਿਸ਼ੇ ਤੇ ਗੱਲ ਕਰਾਂਗੇ ਬ੍ਰੇਕ ਤੋਂ ਬਾਅਦ ਕੁਨਾਲ ਜੁਐਲਰ ਦੇ ਗਹਿਣੇ ਵਾਹ ਭਾਈ ਵਾਹ ਕਿਆ ਕਹਿਣੇ ਗਹਿਣਿਆਂ ਨਾਲ ਭਰ ਲੈ ਜਾਓ ਘਰ ਵਾਲੀ ਨੂੰ ਹੋਰ ਬਣਾਓ ਕੁਨਾਲ ਜੁਐਲਰ ਤੇ ਆਓ ਗਹਿਣਿਆਂ ਨਾਲ ਸੱਜ ਤੱਜ ਕੇ ਬਾਗੋ ਬਾਗ ਹੋ ਜਾਓ ਅਸੀਂ ਤੁਹਾਡੀ ਪਸੰਦ ਦੇ 22 ਅਤੇ 24 ਕੈਰਟ ਦੇ ਕੜੇ ਚੇਨ ਕੁਇਨਸ ਡਾਇਮੰਡ ਕੱਟ ਬੈਂਗਲਸ ਆਰਡਰ ਤੇ ਤਿਆਰ ਕਰਦੇ ਹਾਂ ਗਹਿਣਿਆਂ ਦੀ ਰਿਪੇਅਰ ਵੀ ਇੱਥੇ ਹੀ ਕਰਦੇ ਹਾਂ ਤੁਸੀਂ ਆਪਣੀ ਰਾਸ਼ੀ ਦੇ ਬਰ ਸਟੋਨ ਵੀ ਖਰੀਦ ਸਕਦੇ ਹੋ ਇਸ ਤੋਂ ਇਲਾਵਾ ਸਾਡੇ ਕੋਲ ਡਾਇਮੰਡ ਜੁਐਲਰੀ ਦੀ ਇੱਕ ਤੋਂ ਵੱਧ ਇੱਕ ਵਰਾਇਟੀ ਹੈ ਹੋਰ ਜਾਣਕਾਰੀ ਲਈ ਬਿੱਟੂ ਨੂੰ ਹੁਣੇ ਕਾਲ ਕਰੋ 718-478-7200 ਯਾਦ ਰੱਖੋ ਕੁਨਾਲ ਜੁਐਲਰ 37-08 74 ਸਟ੍ਰੀਟ ਜੈਕਸਨ ਹਾਈਟਸ ਨਿਊਯਾਰਕ ਦੀਵਾਲੀ ਮੇਗਾ ਸੇਲ ਹੈ ਆਪਣਾ ਬਜ਼ਾਰ ਕੈਸ਼ ਐਂਡ ਕੈਰੀ ਬਿਗਿਨਸ ਫ੍ਰੋਮ 17 ਅਕਟੂਬਰ ਓਨਲੀ ਇਨ ਨਿਊਯਾਰਕ Jaspreet Singh Attorney at Law. For all your immigration matters, asylum cases, deportation, family law, divorce, bankruptcy, entertainment visas, green card, etc., please contact the law offices of Jaspreet Singh. With over 15 years of experience, we have handled many critical cases. We have 4 offices conveniently located in New York, Fremont, Sacramento, and Fresno. For free consultation, please contact 718-533-8444, 510-657-6444, 559-271-5511, 916-372-4448. PNJ Fuel Inc. We are proud distributors of gasoline and diesel since 2002.
wholesale distributors of Citgo branded and unbranded gasoline and diesel in New Jersey. If you want to set up your gas station, please give us a call. 732-382-5100. चाय? ये सब तुम शाही पुलाव के लिए कर रहे हो ना? 49 साल से रोज यही तो खा रहे हो। श्री लाल महल है तो 49 साल कट गए, वरना 49 दिन भी काटने मुश्किल होते। जाओ, नहीं बनाती मैं तुम्हारा शाही पुलाव। 49 के 50 भी तो करने हैं। गोल्डन जुबिली मनानी है ना? खुशबूदार लंबे दाने वाला श्री लाल महल एम्पायर बासमती राइस। श्री लाल महल एम्पायर बासमती राइस, खिले खिले दाने, खिले खिले आप। चलिए अपना जीवन सफल बनाइए, आओ गुरु की काशे चलिए अपना जीवन सफल बनाइए, अपना जीवन सफल बनाइए। अपना बाजार कैश एंड कैरी, द बिगेस्ट एंड द ओल्डेस्ट ग्रॉसरी स्टोर इन द टाउन। फॉर ऑल योर डेली ग्रॉसरीज, फ्रेश प्रोड्यूस, फ्रूट्स एंड वेजिटेबल्स, मोर देन 12,000 ग्रॉसरी आइटम्स एंड प्रोड्यूस्ड एट कॉम्पिटिटिव प्राइसेस। अपना बाजार कैश एंड कैरी। एम्पल फ्री पार्किंग, अपना बाजार, एडिसन, न्यू जर्सी। कमिंग सून, अपना बाजार कैश एंड कैरी, स्ट्रीट रोड प्लाजा, शॉपिंग सेंटर 2610, स्ट्रीट रोड बेंसिलिम, पेंसिल्वेनिया 19020, फोन नंबर 2675235102 2675235268। वेलकम जी, वेलकम बैक। मेरे नाल इस वेले जुड़े हुए ने रंगी आंटी। हाँ जी रंगी आंटी, वेलकम, सत श्री अकाल जी। सत श्री अकाल, सत श्री अकाल जी। हाँ, मैं कह रही थी कि शेरी जी बहुत ही सुंदर लग रहे हो। बाकी जो ये करवा चौथ हैगा, उन्होंने सिखां दे विच तां नहीं मनाया जांदा, बिल्कुल ठीक है, बट इहदा कोई हर्ज नहीं हैगा। देयर इज नो हार्म इन इट। इह सोशल डे हैगा लेडीज दे लई, एंड दे एंजॉय, दे ग्रूम अप, दे हैव न्यू क्लोथ एंड एंड यू नो ड्रेस अप एंड मीट टुगेदर। इह सोशल लाइफ ही उहनां दी हैगी है, सोशल सर्कल बन गया उहनां दा। अच्छा है उन्होंने जिंदगी दे विच। दिस इज कल्चरल प्रोग्राम, जिवे अपने इत्थे अमेरिका दे विच नहीं करदे हैगे जी। रंगी आंटी, जदों मैं करवा चौथ दे बारे पढ़ रही सीगी, क्योंकि थोड़ा जिहा आपां सानू नॉलेज भी होनी चाहीदी है, और जदों मैं पढ़ रही सी ते उस दे विच दस्या गया कि जदों पुराने टाइम दे विच कुड़ियां दा छोटी उम्र दे विच विआह हो जांदा सीगा, ਤੇ ਉਹਨਾਂ ਨੂੰ ਇੱਕ ਪਿੰਡ ਤੋਂ ਦੂਜੇ ਪਿੰਡ ਕਿੰਨੀ ਦੂਰ ਪੈਦਲ ਚੱਲ ਕੇ ਬੈਲ ਗਾੜੀਆਂ ਤੇ ਉਹਨਾਂ ਨੂੰ ਵਿਆਹ ਕਰਕੇ ਦੂਜੇ ਪਿੰਡ ਭੇਜ ਦਿੰਦੇ ਸੀਗੇ, ਤੇ ਉਸ ਪਿੰਡ ਦੇ ਵਿੱਚ ਉਹਨਾਂ ਦੇ ਕੋਲ, ਕਿਉਂਕਿ ਸਹੁਰੇ ਪਰਿਵਾਰ ਦੇ ਨਾਲ ਇੰਨੀ ਛੁੱਟ ਨਹੀਂ ਹੁੰਦੀ ਸੀ, ਇਜਾਜ਼ਤ ਨਹੀਂ ਹੁੰਦੀ ਸੀ, ਉਹ ਇੰਨੀਆਂ ਖੁੱਲ੍ਹ ਕੇ ਗੱਲਾਂ ਨਹੀਂ ਕਰ ਸਕਦੀਆਂ ਸੀਗੀਆਂ। ਸੋ ਉਸ ਦੇ ਲਈ ਉਹ ਕੀ ਕਰਦੀਆਂ ਸੀਗੀਆਂ, ਉਹ ਕੋਈ ਗੁਆਂਢਣ ਜਿਹੜੀ ਆ ਉਸਨੂੰ ਸਹੇਲੀ ਬਣਾਉਂਦੀਆਂ ਸੀਗੀਆਂ, ਉਸ ਦੇ ਨਾਲ ਆਪਣੀ ਦਿਲ ਦੀ ਗੱਲ ਕਰਦੀਆਂ ਸੀ, ਤੇ ਉਸ ਦੇ ਬਾਅਦ ਉਸ ਦੇ ਲਈ ਉਹ ਸਹੇਲੀਆਂ ਦਾ ਇੰਨਾ ਪਿਆਰ ਤੇ ਉੱਥੇ ਵਰਤ ਰੱਖਣੇ ਸ਼ੁਰੂ ਕੀਤੇ ਵੀ ਅੱਜ ਮੈਂ ਤੇਰੇ ਲਈ ਨਾ ਭੁੱਖੀ ਰਹਿਣਾ ਹੈਗਾ, ਤੇ ਭੁੱਖੀ ਰਹਿਣ ਤੋਂ ਬਾਅਦ ਉਹ ਫਿਰ ਬਾਅਦ ਵਿੱਚ ਜਾ ਕੇ ਹਸਬੈਂਡ ਦੇ ਉੱਪਰ ਆ ਗਿਆ ਕਿ ਹੁਣ ਜਿਹੜਾ ਵਰਤ ਤੁਸੀਂ ਕੁੜੀਆਂ ਰੱਖਦੀਆਂ ਸੀਗੀਆਂ, ਹੁਣ ਉਹ ਤੁਸੀਂ ਪਤੀ ਦੇ ਲਈ ਰੱਖੋ। ਪਖੰਡ ਨੇ ਜਾਂ ਕੀ ਨੇ, ਜਿਸ ਤਰ੍ਹਾਂ ਅਮੇਰੀਕਾ ਦੇ ਵਿੱਚ ਹੈਲੋਵੀਨ ਮਨਾਉਂਦੇ ਨੇ ਤੇ ਥੈਂਕਸ ਗਿਵਿੰਗ ਕਰਦੇ ਨੇ,
and those are just means to get together, ek duje nu milan de te fun karan de, and this is very good way. Ate nale dusra vart rakhna changa hai ga, pet vi saaf ho janda, that's good. Ji kyunki nale phaliyan bilkul, aur vaise vi rangi aunty je ਆਪਾਂ ਧਰਮ ਦੀ ਗੱਲ ਕਰੀਏ, ਹਿੰਦੂ ਧਰਮ ਦੀ ਗੱਲ ਕਰੀਏ ਔਰ ਵਰਤ ਦੀ ਗੱਲ ਕਰੀਏ, ਭਾਵੇਂ ਨਰਾਤੇ ਆਉਂਦੇ ਆ, ਭਾਵੇਂ ਉਸ ਦੇ ਨਾਲ ਹੀ ਅਸੀਂ ਹੋਰ ਸੈਲੀਬ੍ਰੇਸ਼ਨਸ ਕਰਦੇ ਹਾਂ, ਉਸ ਦੇ ਵਿੱਚ ਕਿਤੇ ਨਾ ਕਿਤੇ ਪ੍ਰਕਿਰਤੀ ਵੀ ਜੁੜੀ ਹੋਈ ਹੈ, ਨੇਚਰ ਵੀ ਜੁੜਿਆ ਹੋਇਆ, ਚੇਂਜ ਆਫ ਸੀਜ਼ਨ ਹੈਗਾ ਔਰ ਪਤਾ ਨਹੀਂ ਕਿਸ ਤਰੀਕੇ ਦੇ ਨਾਲ ਐਕਚੁਅਲੀ ਇਹ ਤਿਉਹਾਰ ਬਣੇ ਹੈਗੇ ਆ। ਅੱਜ ਕੱਲ੍ਹ ਯੁੱਗ ਦੇ ਜ਼ਮਾਨੇ ਦੇ ਵਿੱਚ ਜ਼ਰੂਰਤ ਸਿਰਫ ਸਮਝਣ ਦੀ ਹੈ ਕਿ ਇਹਨਾਂ ਦੇ ਪਿੱਛੇ ਕੀ ਸੀਗਾ, ਪਿੱਛੇ ਸੀਗੀ ਰਿਸਪੈਕਟ, ਪਿੱਛੇ ਸੀਗੀ ਕੁਰਬਾਨੀ, ਪਿੱਛੇ ਸੀਗਾ ਤਿਆਗ, ਕਿ ਤੁਸੀਂ ਇੱਕ ਦਿਨ ਸੈਕਰੀਫਾਈਸ ਕਰ ਰਹੇ ਹੋ ਉਸ ਇਨਸਾਨ ਦੇ ਲਈ ਜਿਹੜਾ ਇਮਾਨਦਾਰੀ ਦੇ ਨਾਲ ਆਪਣੀ ਵਾਈਫ ਨੂੰ, ਆਪਣੇ ਬੱਚਿਆਂ ਨੂੰ ਪਾਲ ਰਿਹਾ ਹੈਗਾ। ਐਗਜ਼ੈਕਟਲੀ, ਸੋ ਦੈਟਸ ਇਟ। ਨਾਲੇ ਲੇਡੀਜ਼, ਯੰਗ ਲੇਡੀਜ਼, ਦੇ ਕੈਨ ਗੈਟ ਟੁਗੇਦਰ ਜੀ, ਆਲ ਆਲ ਲੇਡੀਜ਼, ਦੇ ਕੈਨ ਆਪਣੇ ਮਨ ਦੀਆਂ ਗੱਲਾਂ ਕਰ ਲੈਣ ਤੇ ਨਾਲ ਫਨ ਕਰਨ, ਐਂਡ ਦੇ ਲੁੱਕ ਬਿਊਟੀਫੁਲ, ਦੇ ਕੈਨ ਡਰੈਸ ਅਪ। ਬਿਲਕੁਲ ਠੀਕ, ਬਿਲਕੁਲ ਠੀਕ। ਥੈਂਕ ਯੂ ਸੋ ਮਚ ਰੰਗੀ ਆਂਟੀ, ਥੈਂਕ ਯੂ। ਸਮਝਣ ਦੀ ਗੱਲ ਹੁੰਦੀ ਹੈ ਸਾਰੀ, ਕਿ ਆਪਾਂ ਕਿਸ ਚੀਜ਼ ਨੂੰ ਕਿੱਦਾਂ ਸਮਝ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਠੀਕ ਹੋ? ਹਾਂਜੀ ਹਾਂਜੀ, ਪਹਿਚਾਣ ਲਿਆ? ਬਿਲਕੁਲ ਪਹਿਚਾਣ ਲਿੱਤਾ, ਜਿਹੜੀ ਸ਼ੇਰੋ ਸ਼ਾਇਰੀਆਂ ਕਰਕੇ ਤੁਸੀਂ ਤਿਆਰ ਕਰਕੇ ਆਉਂਦੇ ਹੋ ਨਾ ਮੇਰੇ ਲਈ। 58 ਸਾਲ ਬੇਬੇ ਪਛਾਣ ਲਈ? ਬਿਲਕੁਲ ਪਹਿਚਾਣ ਲਿੱਤੀ, 58 ਸਾਲ ਵਾਲੀ ਬੇਬੇ। ਸੋ ਸਵੀਟ, ਤੇ ਮੋਟੇ ਸਪੈਨਗਾ ਚਲਾ ਲਓ। ਹਾਂ, 58 ਸਾਲ ਵਾਲੀ ਬੇਬੇ। ਸ਼ੈਰੀ ਨੂੰ ਕਹਿਣਾ ਸੀ ਜਿਹੜੀ ਚੋਰੀ ਖਾਧੀ, ਉਹ ਅੱਜ ਵੇਖ ਚਿਹਰੇ ਤੋਂ ਕਿਵੇਂ ਦੀਂਦੀ ਏ ਤੇ ਵਾਲਾਂ ਚੋਂ। ਮਾਈ ਗੋਡ, ਕਿਉਂ, ਕਿੱਦਾਂ, ਮਤਲਬ ਹੋ ਗਏ ਆ ਕੁਝ ਚਿੱਟੇ ਹੈਗੇ ਆ? ਚੋਰੀ ਵਾਲੀ ਸ਼ੈਨਗ ਮਾਰਦੀ, ਹੁਣ ਆਪਣੇ ਮੂੰਹ ਕਮਲਾਉਣਗੇ। ਓ ਮਾਈ ਗੋਡ, ਮੈਂ ਆਪਣੇ ਸਵੇਰੇ ਆਪਣੇ ਮਾਮਾ ਜੀ ਦੀ ਬੇਟੀ ਨਾਲ ਗੱਲ ਕਰ ਰਹੀ ਸੀਗੀ, ਮੈਂ ਕਿਹਾ ਵੀ ਤੂੰ ਤੇ ਹੁਣ ਕਥਾ ਕਰ ਲਿੱਤੀ ਹੋਣੀ ਆ, ਕਿਉਂਕਿ ਤੁਹਾਨੂੰ ਪਤਾ ਹੈ ਕਿ ਵਰਤ ਦੇ ਵਿੱਚ ਸਵੇਰੇ ਮਤਲਬ ਤਾਰਿਆਂ ਦੀ ਛਾਂ ਦੇ ਵਿੱਚ ਸਰਗੀ ਖਾਈ ਦੀ ਆ, ਜਿਸ ਦੇ ਵਿੱਚ ਫੇਣੀਆਂ ਹੁੰਦੀਆਂ। ਹੁਣ ਤੇ ਲੇਡੀਜ਼ ਨੇ ਬਹਾਨੇ ਲੱਭ ਲਿੱਤੇ, ਆ ਵੀ ਖਾ ਲਈ, ਆ ਵੀ ਖਾ ਲਈ ਹੈ, ਪਰ ਫੇਣੀਆਂ ਹੁੰਦੀਆਂ ਸੀ, ਸੱਸ ਵੱਲੋਂ ਦਿੱਤੀ ਜਾਂਦੀ ਸੀ ਕਿ ਮੇਰੇ ਪੁੱਤਰ ਲਈ ਤੂੰ ਵਰਤ ਰੱਖ ਰਹੀ ਹੈ, ਕੱਪੜੇ ਦਿੱਤੇ ਜਾਂਦੇ ਸੀਗੇ। ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਤੂੰ ਜਿਹੜੀ ਆ ਉਹ ਹੁਣ ਕਥਾ ਕਰ ਲਿੱਤੀ ਹੈ, ਸ਼ਾਮੀ ਕਥਾ ਹੁੰਦੀ ਹੈ ਸੂਰਜ ਢਲਣ ਤੋਂ ਪਹਿਲੇ, ਤੇ ਕਹਿੰਦੀ ਹੈ ਬਈ ਨਾ, ਮੈਂ ਕਿਹਾ ਮੈਂ ਤੈਨੂੰ ਸੁਣਾਉਣਾ ਹੈਗਾ, ਮੈਂ ਮਤਲਬ ਜਿਹੜੀ ਸੁਹਾਗਣਾ ਹੈਗੀ ਉਹਨਾਂ ਦੇ ਲਈ ਮੈਂ ਸ਼ੇਰ ਤਿਆਰ ਕੀਤਾ ਸੀਗਾ, ਮੈਂ ਲਿਖ ਰਹੀ ਸੀਗੀ, ਤੇ ਮੈਨੂੰ ਕਹਿੰਦੀ ਆ ਭੁੱਖੇ ਰਹਿ ਕੇ ਕੁਮਲਾਈ ਪਈ ਆ, ਮੈਂ ਮੈਨੂੰ ਨਾ ਸ਼ੇਰ ਸੁਣਾਈ ਬਿਲਕੁਲ, ਕਹਿੰਦੀ ਮੇਰਾ ਬਿਲਕੁਲ ਮੂੰਹ ਸੁੱਕ ਗਿਆ ਮੇਰਾ, ਮੇਰੀ ਦੀ ਚੂਰੀ ਦੀਂਦੀ ਆ ਚਿਹਰੇ ਤੋਂ ਤੇ ਵਾਲਾਂ ਤੋਂ, ਭੁੱਖੇ ਰਹਿ ਕੇ ਚੋ ਬਾਹਰ ਨੂੰ ਆਉਂਦਾ ਹੁਣ ਤਾਂ। ਸੱਚੀ ਗੱਲ ਹੈ, ਬੜਾ ਸਹੀ ਪਛਾਣਿਆ ਤੁਸੀਂ, ਵਾਕਈ ਚੂਰੀ ਦਾ ਕਮਾਲ ਹੈ। ਚੰਗਾ ਖਾਓ, ਚੰਗੀ ਤਰ੍ਹਾਂ ਚੰਗੀ ਸੋਚ ਰੱਖੋ, ਤਗੜੀਆਂ ਹੋਵੋ, ਖੁਸ਼ੀ ਦੇ ਨਾਲ ਜੇ ਵਰਤ ਰੱਖਦੀਆਂ ਹੋ ਤਾਂ ਵੀ, ਜੇ ਨਹੀਂ ਰੱਖਦੀਆਂ ਤਾਂ ਵੀ, ਕੋਈ ਗੱਲ ਨੀ, ਫਿਰ ਕੀ ਹੋਇਆ। ਆਪਾਂ ਨਵੇਂ ਨਵੇਂ ਵਿਆਹੇ ਹੁੰਦੇ, ਤੇਰਾ ਅੰਕਲ ਜੀ ਵੀ ਮੇਰੇ ਕੋਲ ਬੈਠੇ ਆ, ਤੇ ਮੇਰਾ ਚੌਥਾ ਪੰਜਵਾਂ ਵਰਤ ਸੀ, ਤੇ ਮੈਨੂੰ ਐ ਪਤਾ ਨੀ ਸੀ ਵੀ ਪਹਿਲੀ ਵਾਰੀ ਕਿਵੇਂ ਰੁੱਸਣਾ ਹੁੰਦਾ, ਮੈਂ ਤਾਂ 15 ਦਿਨ ਨਾ ਬੋਲੀ, ਮੈਂ ਤਾਂ ਵਰਤ ਰੱਖ ਲਿਆ, ਤੇ ਅੰਕਲ ਤੱਕ ਕੇ ਪਏ, ਅੰਕਲ ਨੇ ਤਾਂ ਮੇਰੀ ਕੁੱਜੀ ਬਾਹਰ ਮਾਰੀ ਚਲਾ ਕੇ, ਮੈਂ ਤਾਂ ਰਾਤ ਨੂੰ ਅਰਗ ਦੇਣ ਨੂੰ ਲੱਭਦੀ, ਫਿਰ ਮੇਰੀ ਕੁੱਜੀ ਕਿੱਧਰ ਗਈ, ਫਿਰ ਕੀ ਹੋਇਆ, ਸੱਚੀ ਗੱਲ। ਔਰ ਇੱਥੇ ਇਹਨਾਂ ਮੁਲਕਾਂ ਦੇ ਵਿੱਚ ਆ ਕੇ ਤੇ ਪਤਾ ਨੀ, ਵਾਕਈ ਸੱਚੀ ਬਿਲਕੁਲ ਨੀ ਪਤਾ ਚੱਲਦਾ ਕਿ ਕਿੱਦਾਂ, ਉਹ ਤਾਂ ਜਵਾਨੀ ਪਹਿਰੇ ਦੀਆਂ ਗੱਲਾਂ, ਜੇ ਕਿਤੇ ਸੱਸ ਮਾਂ ਨਾਲ ਹੁੰਦੀ ਤਾਂ ਸਮਝਾਉਂਦੀ, ਪੁੱਤ ਨਾ ਵੀ ਇੰਨੇ ਦਿਨ ਨਹੀਂ ਰੁੱਸੀ ਦਾ ਹੁੰਦਾ ਗਾ, ਮੂਹਰੇ ਆਪ ਨੀਵੇਂ ਹੋ ਕੇ ਬੁਲਾ ਲਓ, ਆਪਾਂ ਫਿਰ ਪੇਕਿਆਂ ਵਾਲੀ ਅੜਬਾਈ ਕਰਦੇ ਆ, 15 ਦਿਨ ਬੋਲੇ ਨਾ, ਦੇਖ ਲੋ ਮਾਈ ਗੋਡ, ਹੋਰ ਫਿਰ ਕੁੱਜੀ ਨਾ ਲੱਭੀ ਤੇ ਆਵੇ, ਸੱਚੀ ਗੱਲ ਸੀ, ਵਰਤ ਦਾ ਕੀ ਫਾਇਦਾ, ਭੁੱਖੇ ਰਹਿਣ ਦਾ ਕੀ ਫਾਇਦਾ, ਐਵੇਂ ਚੋਜ ਕਰਦੀਆਂ। ਠੀਕ ਗੱਲ ਹੈ, ਸੱਚੀ ਗੱਲ ਹੈ, ਬਿਲਕੁਲ, ਸੋਚ ਦੀ ਗੱਲ ਹੈ, ਆਪਾਂ ਕਿੱਦਾਂ ਸੋਚਦੇ ਹੈਗੇ ਆ ਨਾ, ਨਹੀਂ ਤਾਂ ਹੁਣ ਮੈਂ ਵੀ ਹੱਡ ਬੀਤੀ ਸ਼ਾਇਰੀ ਨੂੰ ਸੁਣਾ ਹੀ ਦੇਵਾਂ। ਬੜਾ ਚੰਗਾ ਕੀਤਾ, ਬਹੁਤ ਬਹੁਤ ਸ਼ੁਕਰੀਆ, ਹਸਾਤ ਤਾਂ ਤੁਸੀਂ ਮੈਨੂੰ, ਹੋਰ 4-5 ਘੰਟੇ ਸੌਖੇ ਨਿਕਲ ਜਾਣਗੇ, ਤੇ ਹੋਰ
ਆਪਾਂ ਤਾਂ ਬਹੁਤ ਕੁਝ ਸੋਚਦੇ ਆ ਪਰ ਜ਼ਿੰਦਗੀ ਦੇ ਵਿੱਚ ਆਉਂਦਾ ਤੇ ਪਹਿਲਾਂ ਮੂੜ ਮੱਤ ਹੁੰਦੀ ਆ ਜਿਵੇਂ ਜਿਵੇਂ ਵੱਡੇ ਹੁੰਦੇ ਓਵੇਂ ਓਵੇਂ ਆਪਣਾ ਦਿਮਾਗ ਖੁੱਲੀ ਜਾਂਦਾ ਤੇ ਵਿੱਚ ਪਤਾ ਲੱਗਦਾ ਹੈਗਾ। ਬਿਲਕੁਲ ਠੀਕ, ਬਿਲਕੁਲ ਠੀਕ, ਬਹੁਤ ਬਹੁਤ ਸ਼ੁਕਰੀਆ, ਥੈਂਕ ਯੂ ਸੋ ਮਚ। ਹਰ ਜ਼ਿੰਦਗੀ ਦੀ ਵੱਖਰੀ ਕਹਾਣੀ, ਵੱਖਰੀ ਕਹਾਣੀ ਦੇ ਵਿੱਚ ਵੱਖਰੇ ਦੁੱਖ ਸੁੱਖ ਔਰ ਉਸਦੇ ਨਾਲ ਜੁੜੀਆਂ ਧਰਮ ਦੀਆਂ ਗੱਲਾਂ, ਧਰਮ ਨੂੰ ਨਿਭਾਉਣ ਦੀਆਂ ਗੱਲਾਂ, ਵਰਤ ਦੀਆਂ ਗੱਲਾਂ ਔਰ ਅੱਜ ਗੱਲ ਕਰ ਰਹੇ ਹੈਗੇ ਹਾਂ ਕਰਵਾ ਚੌਥ ਦੀ। ਸੋ ਕਰਵਾ ਚੌਥ ਸਾਰੀਆਂ ਭੈਣਾਂ ਨੂੰ ਇੱਕ ਵਾਰ ਫਿਰ ਬਹੁਤ ਬਹੁਤ ਮੁਬਾਰਕ ਹੋਈ। ਮੈਨੂੰ ਪਤਾ ਚੰਨ ਚੜ੍ਹਨ ਦਾ ਕਰੂੰਗੀ ਤੁਸੀਂ ਸਾਰੀਆਂ ਇੰਤਜ਼ਾਰ, ਮਿਲਦੀ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਟੈਕਸ ਪ੍ਰੋਬਲਮ? ਨੋ ਪ੍ਰੋਬਲਮ, ਕੰਪਿਊਟੈਕਸ ਆਈਐਨਸੀ ਆਓ ਤੇ ਆਪਣੇ ਟੈਕਸਾਂ ਦਾ ਮਸਲਾ ਸੁਲਝਾਓ। ਕੰਪਿਊਟੈਕਸ ਆਈਐਨਸੀ ਬਿਜ਼ਨਸ ਅਤੇ ਪਰਸਨਲ ਇਨਕਮ ਟੈਕਸ, ਅਸੀਂ ਪੇਰੋਲ ਐਂਡ ਸਰਟੀਫਾਈਡ ਪੇਰੋਲ ਟੈਕਸਿਸ, MTA ਟੈਕਸਿਸ, ਵਰਕਰਸ ਕੰਪਨਸੇਸ਼ਨ, ਬੁੱਕ ਕੀਪਿੰਗ ਆਦਿ ਵੀ ਕਰਦੇ ਹਾਂ। ਕੰਪਿਊਟੈਕਸ ਆਈਐਨਸੀ ਹਰ ਵੇਲੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ। 20 ਸਾਲਾਂ ਦਾ ਤਜਰਬਾ, ਵੀ ਕਵਰ ਆਲ 50 ਸਟੇਟਸ, ਅਸੀਂ ਪੰਜਾਬੀ, ਉਰਦੂ ਅਤੇ ਹੋਰ ਵੀ ਭਾਸ਼ਾ ਬੋਲਦੇ ਹਾਂ। ਵਧੇਰੀ ਜਾਣਕਾਰੀ ਲਈ ਸਾਨੂੰ ਕੰਟੈਕਟ ਕਰੋ 718-371-5555, 718-426-5695। Brain Furniture of Punjab Nawa Shahar proudly announces their brand new showroom. Come and see variety of furniture for living room, dining room, bedroom, kids room, office furniture and more. Buy ready made or custom made, Brain Furniture can do it all. Te apni pasand da furniture khareedo. Balinder Singh Jinu aaj call karo 718-849-4530 or 917-774-8566. Brain Furniture. Memorable moments in life by Premji Walji, a marvel of craftsmanship. Premji Walji Jewelers. Amazing food, great quality, like mind-blowing. ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ 17 ਨਵੰਬਰ ਨੂੰ ਆ ਰਿਹਾ ਹੈ। ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਸੰਤ ਸਾਗਰ ਤੋਂ 2 ਨਵੰਬਰ ਨੂੰ ਮਹਾਨ ਨਗਰ ਕੀਰਤਨ ਹੋ ਰਿਹਾ ਹੈ। ਨਗਰ ਕੀਰਤਨ ਤੋਂ ਪਹਿਲਾਂ 11 ਤੋਂ 12 ਗੱਤਕੇ ਦੇ ਜੌਹਰ ਦਿਖਾਏ ਜਾਣਗੇ। ਠੀਕ 12 ਵਜੇ ਨਗਰ ਕੀਰਤਨ ਰਵਾਨਾ ਹੋਏਗਾ, ਜੋ ਕਿ 4 ਵਜੇ ਸਮਾਪਤ ਹੋਏਗਾ। ਸਮੂਹ ਸੰਗਤਾਂ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਸਮੂਹ ਜਥੇਬੰਦੀ ਚਰਨਾਂ ਵਿੱਚ ਬੇਨਤੀ ਹੈ, ਸਾਰੇ ਦਰਸ਼ਨ ਦੇ ਕੇ ਧੰਨ ਗੁਰੂ ਨਾਨਕ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਦੇਸ਼ ਕੀ ਸਭਿਅਤਾ, ਆਪਣੇ ਹੀ ਲੋਕ, ਆਪਣੀ ਮਾਤਰ ਭੂਮੀ ਆਪਕੇ ਪਾਸ ਲਾਤੇ ਹੋਏ, ਆਪਣੇ ਦੇਸ਼ ਕੀ ਹਰ ਗ੍ਰੋਸਰੀ, ਆਪਕਾ ਆਪਣਾ ਆਪਣਾ ਬਾਜ਼ਾਰ। Apna Bazaar, cash and carry, with locations in New York and New Jersey. Apna Bazaar. Coming soon, Apna Bazaar, cash and carry. Street Road Plaza, Shopping Center 2610, Street Road, Bensalem, Pennsylvania, 19020. Phone number 2675-235-102 ate 2675-235-268. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰਤਾ ਗੱਦੀ ਨੂੰ ਸਮਰਪਿਤ ਚੌਥੀ ਮਾਂ ਮਹਾਨ ਨਗਰ ਕੀਰਤਨ ਸਿੱਖ ਟੈਂਪਲ ਜੂਬਾ ਸਿਟੀ ਵਿਖੇ 3 ਨਵੰਬਰ 2013 ਦਿਨ ਐਤਵਾਰ ਨੂੰ ਬੜੀ ਧੂਮ ਧਾਮ ਨਾਲ ਮਨਾਇਆ ਜਾ ਰਿਹਾ ਹੈ।
इलाके दियां संगतां ते गुरु घर दी प्रबंधक कमेटी वालों देशां विदेशां विच बस रही सिख संगत नूं निम्रता सहित बेनती आ इस दिन ते जूबा सिटी विच पहुंचो ते गुरु दियां खुशियां प्राप्त करो जी। वाहेगुरु जी का खालसा वाहेगुरु जी की फतेह। सीधा प्रसारण सिर्फ गेट पंजाबी ते। वेलकम बैक। वही जिन्हां दे आज जन्मदिन और जिन्हां दी आज एनिवर्सरी हैगी है उन्हां नूं बहुत बहुत मुबारक और जन्मदिन दी फोटोग्राफ सानू भेजी हैगी है परमजीत संगा जी ने अपने बेटे दे लई और देखते हैं। हैप्पी बर्थडे हरिंदर, हैप्पी बर्थडे टू यू फ्रॉम मी योर आंटी शैरी दत्ता एंड एंटायर टीम ऑफ गेट पंजाबी। जन्मदिन दियाँ बहुत बहुत मुबारक। लो जी इस दिन आली करवा चौथ देख के तुसी अंदाजा ला सकते हो क्योंकि जदों औरतां स्पेशल सजियां होंदियां ने खास तौर ते जदों असी बाहर निकले देखिया कि सारिया ने ना बड़े रंग बिरंगे सूट पाए हुए आ, सोहने सोहने सूट पाए आ और शॉप्स ते भी जिहड़ियां हैगियां ओह चूड़ियां लै रहियां ने और ओ माई गॉड किन्नियां सोहनियां लग रहियां ने सारी लेडीज़। क्योंकि हर त्यौहार दे पिछे कोई वजह हुंदी है। सो जे सानू मतलब जे तुहानू नहीं पता हैगा सो मैं तुहानू दसना चाहनी हाँ कि जदों असी छोटे सीगे करवा चौथ दे लई थाली सजाई जांदी सीगी। पहले ते कई मैं लेडीज़ देखियां जिहड़ी एक रात पहले यानी कि कल रात 12 बजे तो कुछ नहीं खांदियां सीगियां। उह कहंदियां सी कि नहीं सवेरे 4 बजे उठ के खा के सारा दिन वर्त रखना असी नहीं करना हैगा। सो कई लेडीज़ जिहड़ियां खास तौर ते मैं गल कर रही हाँ MP साइड दी UP साइड दी पर पंजाब दे विच जे इस वर्त की गल करिए तो पंजाब दे विच सवेरे 4 बजे जदों असी उठदियां हैगियां लेडीज़ सरगी खाने असी। सरगी दा मतलब उस दे विच कुछ खास चीज़ां होंदियां ने जिवें कि फेणियां हो गईयां दुध दे विच, उस तो बाद मठियां हो गईयां, उस तो बाद कोई जिहड़ियां हैगियां कुछ मर्जी फ्रूट्स हैगे आ सस वल्लों दित्ते जांदे हैगे आ, सुहागन नूं दित्ते जांदे हैगे आ जिहड़ी कि व्याई होई हैगी आ हैप्पीली मैरिड। उह तां हुण मतलब व्रत दे विच असीं बहाना लभ लैनी आ लेडीज़ तैयार होण दा, सोहने कपड़े पाउण दा, कॉल लैनी आ मैं। गल्लां ते मेरियां चलदियां रहिणगियां। सति श्री अकाल जी। ਸਾਰੀਆਂ ਸਹੇਲੀਆਂ ਮਿਲ ਕੇ ਇਕੱਠੀਆਂ ਹੁੰਦੀਆਂ ਹੈ ਤੇ ਮਤਲਬ ਫਨ ਕਰਦੀਆਂ। ਬਿਲਕੁਲ ਠੀਕ ਜੀ। ਪਰ ਜਿੱਦਾਂ ਤੁਸੀਂ ਕਿਹਾ ਹੈ ਕਿ ਪੁਰਾਣੇ ਜ਼ਮਾਨੇ 'ਚ ਹਰ ਇੱਕ ਚੀਜ਼ ਦਾ ਕੋਈ ਨਾ ਕੋਈ ਮਹੱਤਵ ਹੁੰਦਾ ਹੈ ਜੀ, ਹੁੰਦਾ ਸੀ ਤੇ ਹੁੰਦਾ ਹੈ ਜੀ, ਤੇ ਉਸ ਮਹੱਤਵ ਨੂੰ ਲੈ ਕੇ ਜੇ ਅਸੀਂ ਚੱਲੀਏ ਤੇ ਯੂ ਨੋ ਆਪਣੀ ਲਾਈਫ 'ਚ ਅਸੀਂ ਬੜਾ ਕੁਛ ਦੇਖਦੇ ਹਾਂ ਕਿ ਬਹੁਤ ਫੈਮਿਲੀਜ਼ ਏਦਾਂ ਦੀਆਂ ਹੈਗੀਆਂ ਜਿਨ੍ਹਾਂ ਦੇ ਹਸਬੈਂਡ ਵਾਈਫ ਦੀ ਆਪਸ ਚ ਸਾਰਾ ਸਾਰਾ ਸਾਲ ਨਹੀਂ ਬਣਦੀ, ਨਹੀਂ ਬਣਦੀ ਕਰਵਾ ਚੌਥ ਦਾ ਵਰਤ ਰੱਖ ਕੇ ਤੇ ਮਤਲਬ ਕਿ ਆਈ ਡੋਨਟ ਥਿੰਕ ਨਹੀਂ ਅੱਜ ਕੱਲ ਦਾ ਪ੍ਰੀਤਪਾਲ ਜੀ ਤੁਸੀਂ ਬਹੁਤ ਬਹੁਤ ਜ਼ਿਆਦਾ ਜਿਹਨੂੰ ਕਹਿੰਦੇ ਨਾ ਪ੍ਰੈਕਟੀਕਲ ਤੁਸੀਂ ਪੁਆਇੰਟ ਚੱਕਿਆ ਹੈਗਾ। ਇਹ ਪੁਆਇੰਟ ਬਹੁਤ ਹੀ ਪ੍ਰੈਕਟੀਕਲ ਸੋਚਣ ਵਿਚਾਰਨ ਵਾਲਾ ਹੈਗਾ। ਕੋਈ ਵੀ ਵਾਈਫ ਜਾਂ ਹਸਬੈਂਡ ਸਾਰਾ ਸਾਲ ਇੱਕ ਦੂਜੇ ਤੇ ਚਿਕ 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 ਨੋਕ ਚੌਂਕ ਚੱਲ ਰਹੀ ਹੈ, ਗੁੱਸੇ ਗਿਲੇ ਹੋ ਰਿਹਾ ਕੋਈ ਕਿਸੇ ਵਜ੍ਹਾ ਤੋਂ, ਔਰ ਇੱਕ ਦਿਨ ਤੁਸੀਂ ਸਵੇਰੇ ਉੱਠੇ ਤੁਸੀਂ ਮਹਿੰਗੀ $500,000 ਦੀ ਕੋਈ ਸੂਟ ਸਾੜੀ ਲੈ ਕੇ ਆਏ, ਤੁਸੀਂ ਗੋਲਡ ਇੰਨਾ ਮਹਿੰਗਾ ਹੋਣ ਤੋਂ ਬਾਵਜੂਦ ਵੀ ਤੁਸੀਂ ਜੀ ਆਪਣੀ ਸੇਵਿੰਗਸ ਲਾਤੀਆਂ, ਤੁਸੀਂ ਤਿਆਰ ਹੋਏ ਸ਼ਾਮੀ ਤੁਸੀਂ ਸਿਰਫ ਲੇਡੀਜ਼ ਦੇ ਵਿੱਚ ਗਰੁੱਪ 'ਚ ਸ਼ਾਮਿਲ ਹੋਣ ਵਾਸਤੇ ਕਿ ਮੈਂ ਦਿਖਾਉਂਗੀ ਕਿ ਮੇਰਾ ਸੂਟ ਕਿੰਨਾ ਵਧੀਆ ਹੈ, ਮੇਰੀ ਜੁਐਲਰੀ ਕਿੰਨੀ, ਮੇਰੇ ਕੋਲ ਗੋਲਡ ਕਿੰਨਾ ਜ਼ਿਆਦਾ, ਮੈਂ ਚੂੜੀਆਂ 12 ਤੋਂ ਇਸ ਵਾਰੀ 24 ਕਰ ਲਿੱਤੀਆਂ ਹੈਗੀਆਂ, ਪਲੀਜ਼ ਉਹ ਤੇ ਕੋਈ ਹਾਂ ਮੈਂ ਇਹ ਫੀਲ ਕਰਦੀ ਹਾਂ ਕਿ ਹਰ ਰੋਜ਼ ਹੀ ਕਰਵਾ ਚੌਥ ਹੈਗਾ। ਐਗਜੈਕਟਲੀ ਐਬਸੋਲੂਟਲੀ ਘਰ ਦੇ ਵਿੱਚ ਤੁਹਾਡੇ ਹਸਬੈਂਡ ਵਾਈਫ ਬੱਚਿਆਂ ਦਾ ਮਾਹੌਲ ਇੱਕ ਫੈਮਿਲੀ ਦਾ ਮਾਹੌਲ ਹੈਗਾ। ਬਿਲਕੁਲ ਠੀਕ ਜੀ, ਇੱਕ ਫੈਮਿਲੀ ਤੁਸੀਂ ਰੋਜ਼ ਚਲਾ ਰਹੇ ਹੋ ਔਰ ਤੁਹਾਡਾ ਹਸਬੈਂਡ ਕੇਅਰਿੰਗ ਹੈਗਾ ਹੈ, ਉਹ
हर रोज तुहानू मतलब यू नो वो कुछ दिंदा पिया हैगा, वो कुछ करदा पिया है कि जेड़ा ओनू करना चाहिदा या वाइफ नू करना चाहिदा है। जी, जी, जी। मेनू कहन लग्या कोई एस ओ नहीं हैगी कि भई हर रोज करवा चौथ हैगा है, हसबेंड दी रिस्पेक्ट च नहीं करदे, हसबेंड वाइफ दी रिस्पेक्ट नहीं करदा, ते करवा चौथ रखण दा कोई मतलब नहीं, कोई मतलब नहीं है। एते बिल्कुल मैं क्या तुसी इन्ना प्रैक्टिकल पॉइंट रखिया है, और अजकल दियां ओ सारियां ही कुड़ियां जेड़ियां कि करवा चौथ जिहे इक त्योहार नू मतलब जाने बगैर उस दे पिछे जिहड़ा जिहड़ी सैक्रीफाइस है ओ फीलिंग जाने बगैर सिर्फ इक आपा ब्यूटी कॉम्पिटिशन दे विच शामिल हो जांदे आ। डोंट डू दैट, ना करो, बिल्कुल ना करो। तेरी लाइफ नोट ते इक बड़ा मतलब अच्छा जोक नहीं है, पर सुनाई देनी है। जी, कि करवा चौथ दा वर्त सीगा ते दिस लेडी ओ अपना उठ के सवेरे सवेरे किचन विच शोर शुरू मचान लग गए, भांडे भुंडे खड़कन लग गए, ते हस्बैंड अंदर सुत्ता डिस्टर्ब हो रहा सी। ओ कहंदा भी सवेरे सवेरे उठ के की करदे पे ओ, शोर मचाया होया। ओ कहंदे कोई नहीं, तेरा ही स्यापा करन लगी आ। एग्जैक्टली, मैं सुनिया होया जो ओह माय गॉड, सच्ची असि बड़ा हसे सीगे। मैं घट्टो घट 8-9 साल पहले सुनिया सीगा, और उदो ना बड़ा मजाक उड़दा सीगा कि अकल भी ओनी की हुंदी आ, तेरा ही स्यापा कर रहे हैं। बट देखिया जाए ते मतलब सॉरी लेडीज, प्लीज माइंड नहीं करना, माइंड नहीं करना, क्योंकि असी समझते हैं कि असी फन वास्ते सारा कुछ करते हैगे आ, ते फन दे तौर ते असी जे कुछ इस तरह दा भी कह देने आ ते ओनू किसे दे फीलिंग हर्ट नहीं होनी चाहिए। नहीं, फीलिंग बिल्कुल नहीं। कई बुजुर्ग लेडीज होनिया जिन्हां ने पूरे जिंदगी अपने पति तो अलावा कोई फिल्म स्टार, कोई वधिया सोना सुनखा मुंडा किसी दे वल नजर उठा के नहीं देखा, ओ औरतां दे व्रत नू मैं सैल्यूट कर दिया, उना दी ईमानदारी नू असी आज भी सिर झुकांदे हैगे आ, जिन्हां ने बिल्कुल अपनी जिंदगी नू कहंदे आ ना औरत उही है जेड़ी दुध पुत सांभ लवे, उस दे घर दे विच जेड़ा ना दुध नहीं उबलना चाहीदा, औरत दे घर दे विच जे दुध उबल गया इत्थे ते उबालदे नहीं हैगे आ, इंडिया दे विच कहंदे हुंदे सीगे कि पुत्तर सांभे होया, इसदा मतलब पुत्तर नू अपने घर दे नाल अपने कल्चर दे नाल अपने संस्कारां नाल जोड़ के रख्या होया। मतलब मेरे नाल पूरा ओना ने मेनू फुलां दा गुलदस्ता बना के देना, और साड़ी आप कहने की ए वाली पा लै बड़ी चंगी हैगी है, चल अज उच्चा जुड़ा कर लै, अज उच्चे जुड़े दा फैशन है, you know, so मेरे मदन ला जस्ट पैस्ट अवे लास्ट मंथ। ओह आई एम सो सॉरी, ओह दैट्स व्हाई यू हैव नॉट हर्ड फ्रॉम मी, बट एनीवे तो ओ बहुत मतलब मेनू हर एक चीज दे विच पांदे सीगे कि ए भी कर लै, गिद्दा भी कर, डांस कीता, यू नो कोई कुछ नहीं हुंदा, यू नो गाना गा। सो एनीवे just wanted to leave you not in that mood that I got in, but wish you all the very best. Bahut bahut shukriya. Happy Karwa Chauth. Thank you so much. Thank you. Har sikke de do pehlu hunde aa, change vi ta maada vi. So ik samajh di gall hai ki apa apni soch nu kis passe leke ja rahe aa, apa sochde ki hai na us gall de bare. Sat Sri Akal ji. खूबसूरत बना दिंदा हैगा, क्योंकि ताइयों ते व्याह दा कलर वैसे देखो लाल रंग दी ते ओ शुरुआत हुई होनी, उस तो बाद हुण ते व्याह ते कुड़ियां नीले भी पांदियां है और जामनी रंग भी पाए हुंदे आ, पर लाल रंग एक अपने आप दे विच बड़ा खूबसूरत रंग हैगा औरतां दे लई। अज फिर तुसी वेट करो, चन्न कोट पैंट सवान लग गया आया नवा कोट पैंट पा के आना उन्हें। ओ माय गॉड, सच्ची गल है, चन्ना नू किथे पता हुंदा, ते आई देखदे आ बस जनानियां सोहणियां लग रहियां तैयार होईयां ने ते बस, बाकी जेहड़े चन्न हैगे जिन्हां दे लई वर्त रखे जांदे उहनां नू भी अपनी सब तो पहले अपनी सेहत दा ख्याल रखना चाहीदा, क्योंकि उहनां दी लंबी उमर दे लई व्रत हुंदा, औरतां भुखियां रहिंदियां हैगियां, और खास तौर ते सेहत तो बाद अपनी जिहड़ी हैगी आ मतलब एक रिस्पेक्ट भी होनी चाहीदी है ना, कि मैं अपनी वाइफ दे लई अपनी जिसने मेरे लिए आज सारा दिन रोटी पानी दी कुर्बानी दित्ती हैगी आ
ਉਸ ਨੂੰ ਮੈਂ ਮਨੋ ਸਮਝਾਂ ਔਰ ਉਸ ਦੀ ਮੈਂ ਮਨੋ ਇੱਜ਼ਤ ਵੀ ਕਰਾਂ। ਹਾਂਜੀ ਮੈਂ ਪਹਿਲਾਂ ਰੱਖਦੀ ਹੁੰਦੀ ਤੇ ਜਰਮਨ ਗਈ ਉੱਥੇ ਚੰਨ ਨਹੀਂ ਸੀ ਲੱਭਾ। ਚੰਨ ਤੇ 2011 ਦੇ ਵਿੱਚ ਅਮਰੀਕਾ ਦੇ ਵਿੱਚ ਮੈਨੂੰ ਵੀ ਨਹੀਂ ਲੱਭਿਆ ਸੀਗਾ। 11:30 ਵਜੇ ਤੱਕ ਅਸੀਂ ਚੰਨ ਲੱਭਦੀਆਂ ਸੀਗੀਆਂ, ਫਿਰ ਚੰਨ ਨਹੀਂ ਲੱਭਿਆ, ਫਿਰ ਵਾਕੇ ਭੁੱਖੇ ਸੁੱਤੇ ਸੀ। ਦੀ ਗੱਲ ਕਰ ਰਹੀ ਮੈਂ। ਹਾਂ ਸਹੀ ਗੱਲ ਹੈ ਬਿਲਕੁਲ। ਸੋ ਥੈਂਕ ਯੂ ਸੋ ਮਚ। ਮੇਰੀ ਮਦਰ ਨੇ ਫਿਰ ਮੋਖ ਦਿੱਤਾ ਸੀ, ਕਹਿੰਦੇ ਉਹ ਰਹਿੰਦੇ, ਮੈਂ ਕੁਆਰੀ ਹੁੰਦੀ ਰੱਖਦੀ ਹੁੰਦੀ ਸੀ। ਅੱਛਾ ਅੱਛਾ ਅੱਛਾ। ਫਿਰ ਨੂੰਹਾਂ ਨੂੰ ਬੜਾ ਸਾਨੂੰ ਸ਼ੌਂਕ ਆਂਦਾ, ਨੂੰਹਾਂ ਨੂੰ ਸਮਾਨ ਲਿਆ ਕੇ ਦੇਈਦਾ, ਵਰਤ ਰੱਖੀਦਾ। ਬਹੁਤ ਚੰਗਾ ਕਰਦੇ ਹੋ, ਬਹੁਤ ਚੰਗੀ ਗੱਲ ਹੈ। ਜਿੰਨਾ ਪਿਆਰ ਬਣਿਆ ਰਹੇ ਔਰ ਪਿਆਰ ਬਣਨ ਦਾ ਕੋਈ ਵੀ ਜ਼ਰੀਆ ਬਣੇ, ਕੋਈ ਵੀ ਦਿਨ, ਇੱਕ ਦਿਨ ਵੈਸੇ ਹੀ ਪਿਆਰ ਨਾਲ ਰੱਖ ਲਵੋ ਕਿ ਚਲੋ ਵੇਖਦੇ ਹਾਂ ਅੱਜ ਦਾ ਦਿਨ ਇੱਕ ਦੂਜੇ ਦੇ ਲਈ ਬੜਾ ਪਿਆਰ ਕਰਦੇ ਹਾਂ, ਬੜੀ ਇੱਜ਼ਤ ਹੈਗੀ ਆ। ਹਾਂਜੀ ਸੋ ਬਹੁਤ ਬਹੁਤ ਸ਼ੁਕਰੀਆ, ਸਵਾਗਤ ਸਾਡੇ ਵੱਲੋਂ, ਬਹੁਤ ਬਹੁਤ ਵਧਾਈ ਹੋ। ਥੈਂਕ ਯੂ, ਥੈਂਕ ਯੂ ਸੋ ਮਚ। ਲਓ ਜੀ, ਕੱਤੇ ਦੀ ਚੌਥ ਨੂੰ ਮਨਾਇਆ ਜਾਣ ਵਾਲਾ ਕਰਵਾ ਚੌਥ, ਜਿਹੜਾ ਕਿ ਭਾਰਤ ਦੇ ਵਿੱਚ ਧੂਮਧਾਮ ਦੇ ਨਾਲ ਮਨਾਇਆ ਜਾ ਚੁੱਕਿਆ ਹੈਗਾ, ਅਮਰੀਕਾ ਦੇ ਵਿੱਚ ਜਿਨ੍ਹਾਂ ਭੈਣਾਂ ਨੇ ਰੱਖਿਆ ਹੈਗਾ, ਬਹੁਤ ਬਹੁਤ ਮੁਬਾਰਕਾਂ। ਇਸ ਦੇ ਨਾਲ ਹੀ ਛੋਟਾ ਜਿਹਾ ਬ੍ਰੇਕ। शुक्र है, लक्ष्मी लोअर जीआई वैल्यू बासमती राइस फॉर पीपल विद डायबिटीज आया है। अब दादाजी को थोड़ी तो वैरायटी मिलनी चाहिए ना खाने में। दादाजी, दाल चावल जैसी तो दुनिया में कोई चीज ही नहीं, पर थोड़ी खीर भी मिल जाती तो। लक्ष्मी लोअर जीआई वैल्यू बासमती राइस है खास डायबिटिक्स के लिए। अब कम से कम लाइफ में खाने की खुशी मिलनी चाहिए ना। लक्ष्मी लोअर जीआई वैल्यू बासमती राइस, खास तौर पर डायबिटिक्स के लिए। ਪੰਜਾਬ ਇੰਸ਼ੋਰੈਂਸ ਨੇ ਆਪਣੇ ਆਫਿਸ ਅਮਰੀਕਾ ਦੇ ਵਿੱਚ ਖੋਲ ਦਿੱਤੇ ਹਨ। ਕਿਸੇ ਵੀ ਤਰ੍ਹਾਂ ਦੀ ਲਾਈਫ ਇੰਸ਼ੋਰੈਂਸ, ਕ੍ਰਿਟੀਕਲ ਇਲਨੈਸ ਇੰਸ਼ੋਰੈਂਸ, ਡਿਸੇਬਿਲਿਟੀ ਇੰਸ਼ੋਰੈਂਸ, ਟਰੈਵਲ ਇੰਸ਼ੋਰੈਂਸ, ਵਿਜ਼ਿਟਰ ਇੰਸ਼ੋਰੈਂਸ ਔਰ ਮੈਡੀਕਲ ਪਲਾਨਸ ਲਈ ਸਾਨੂੰ ਹੁਣੇ ਕਾਲ ਕਰੋ। US ਵਿੱਚ ਸਾਨੂੰ ਇੰਸ਼ੋਰੈਂਸ ਐਡਵਾਈਜ਼ਰਸ ਦੀ ਜ਼ਰੂਰਤ ਹੈ। ਜੇਕਰ ਤੁਸੀਂ ਪੜ੍ਹੇ ਲਿਖੇ ਹੋ, ਇੰਸ਼ੋਰੈਂਸ ਲਾਇਸੈਂਸ ਲੈਣਾ ਚਾਹੁੰਦੇ ਹੋ ਜਾਂ ਤੁਹਾਡੇ ਕੋਲ ਆਲਰੇਡੀ ਲਾਇਸੈਂਸ ਹੈ, ਤੁਸੀਂ ਇਹ ਪ੍ਰੋਗਰਾਮ ਕਿਸੇ ਵੀ ਸ਼ਹਿਰ ਦੇ ਵਿੱਚ ਦੇਖ ਰਹੇ ਹੋ, ਸਾਡੀ ਸਕਸੈਸਫੁਲ ਟੀਮ ਨੂੰ ਜੁਆਇਨ ਕਰੋ ਔਰ ਕਿਸੇ ਵੀ ਤਰ੍ਹਾਂ ਦੀ ਇੰਸ਼ੋਰੈਂਸ ਦੇ ਲਈ ਪੰਜਾਬ ਇੰਸ਼ੋਰੈਂਸ ਨੂੰ ਕਾਲ ਕਰੋ। ਪੰਜਾਬ ਇੰਸ਼ੋਰੈਂਸ, ਲਿਵ ਯੋਰ ਡ੍ਰੀਮ ਵਿਦ ਵੈਲ ਪ੍ਰੋਟੈਕਟਿਡ ਇੰਸ਼ੋਰੈਂਸ ਪਲਾਨਸ। ਗਰੁੱਪ ਤਜਰਬੇਕਾਰ ਵਕੀਲਾਂ ਦੀ ਟੀਮ ਜਿਨ੍ਹਾਂ ਨੂੰ ਮਹਾਰਤ ਹਾਸਿਲ ਹੈ ਇਮੀਗ੍ਰੇਸ਼ਨ ਇੰਕਲੂਡਿੰਗ ਅਸਾਈਲਮ, ਡਿਪੋਰਟੇਸ਼ਨ ਡਿਫੈਂਸ, ਫੈਮਿਲੀ, ਐਮਪਲੋਇਮੈਂਟ ਐਂਡ ਇਨਵੈਸਟਮੈਂਟ ਬੇਸਡ ਇਮੀਗ੍ਰੇਸ਼ਨ। ਇੱਥੇ ਹਰ ਤਰ੍ਹਾਂ ਦੇ ਕ੍ਰਿਮੀਨਲ ਕੇਸਿਸ ਜਿਵੇਂ ਵਾਇਲੇਸ਼ਨ, ਟੈਕਸੀ ਲਿਮੋਜ਼ਿਨ ਕਮਿਸ਼ਨ ਦੇ ਮਾਮਲੇ, ਰੈਜ਼ੀਡੈਂਸ਼ੀਅਲ ਅਤੇ ਕਮਰਸ਼ੀਅਲ ਕਲੋਜ਼ਿੰਗ, ਡਾਇਵੋਰਸ ਕੇਸਿਸ, ਬਿੱਲ ਅਤੇ ਟਰਸਟ ਰਿਲੇਟਿਡ ਕੇਸਿਸ ਵੀ ਸੋਲਵ ਕੀਤੇ ਜਾਂਦੇ ਨੇ। ਕਲਾਇੰਟਸ ਦੀ ਸੁਵਿਧਾ ਲਈ ਸਾਡੀਆਂ ਬ੍ਰਾਂਚਿਸ ਹਰ ਮੇਜਰ ਟ੍ਰੇਨ ਲਾਈਨਸ ਦੇ ਨਜ਼ਦੀਕ ਹਨ। AJZE 4523। ਅਸੀਂ ਵੀਕਐਂਡ ਅਤੇ ਲੇਟ ਆਰ ਅਪਾਇੰਟਮੈਂਟ ਵੀ ਲੈਂਦੇ ਹਾਂ। ਅਸੀਂ ਬੋਲਾਂਗੇ ਤੁਹਾਡੀ ਬੋਲੀ। ਕੰਟੈਕਟ ਕਰਨ ਤੇ ਤੁਹਾਨੂੰ ਮਿਲੇਗਾ ਤੁਰੰਤ ਤਸੱਲੀ ਬਖਸ਼ ਰਿਸਪਾਂਸ। ਕੰਟੈਕਟ ਕਰਨ ਲਈ ਸਾਡੇ ਨੰਬਰਸ ਨੇ 888247227 ਅਤੇ 9177280049। Atlantic Farm Cash and Carry, ਤੁਹਾਡੇ ਡੇਲੀ ਨੀਡਸ ਦਾ ਵਨ ਐਂਡ ਓਨਲੀ ਸਟੋਰ। ਓਪਨ 24 hours, ਰਸ਼ ਨਾ। 114-15 ਐਟਲਾਂਟਿਕ ਐਵੀਨਿਊ, 115 ਸਟਰੀਟ, ਕੰਟੈਕਟ 7184431371। ਚਾਹੇ ਸ਼ਾਨਦਾਰ ਘਰ ਦਾ ਹੋਵੇ ਜਾਂ ਆਫਿਸ ਦਾ, ਸੱਚ ਕਰਦਾ ਹੈ ਸਹਾਰਾ ਕੰਸਟਰਕਸ਼ਨ, ਜਿੱਥੇ ਰੈਜ਼ੀਡੈਂਸ਼ੀਅਲ, ਕਮਰਸ਼ੀਅਲ,
न्यू हाउस कंस्ट्रक्शन मॉडिफिकेशन फ्रेमिंग एक्सटेंशन डॉर्मर रेनोवेशन इंटीरियर या एक्सटीरियर हर तरह की सुविधा अवेलेबल है। साडा पता है 253-12-85 एवेन्यू बेल रोज 9 1 1 4 2 6। और जानकारी ले 102 फैमिली कस्टमाइज्ड हाउसेस ले अते फ्री एस्टीमेट ले तुसे सानू कॉल भी कर सकते हो। कॉन्टैक्ट नंबर 7188316970 एंड 7182855945। इना नंबर्स ते तुसे फ्री एस्टीमेट ले भी कॉल कर सकते हो। वेजिटेरियन स्वीट हर ओकेजन ले एथे तुहानु मिलेगा पंजाबी अते साउथ इंडियन तड़के दा स्वाद। पार्टी अते वेडिंग लई केटरिंग दा भी खास प्रबंध है। सूर्य स्वीट्स एंड स्नैक्स 258 हिलसाइड एवेन्यू क्वींस न्यूयॉर्क। वेलकम जी, वेलकम बैक। कैनेडा तो कुलवंत आंटी नाल गल हो रही थी, कहिंदे मैं पिछले 57 साल तो वर्त रखती हाँ और कैनेडा दे विच जिन्नी भी रौनक लगी हुई है सारे मंदिर दे विच सारियां इकट्ठियां होणगियां पैना सारे नू कैनेडा अमेरिका सारियां पैना नू मेरे वालों बहुत बहुत मुबारक। और इस दे नाल ही कुछ जिंदगी सानू सिखांदी हैगी है ए वर्त दे पिछे दिन त्यौहार दे पिछे जिहड़ी वजह हैगी है उसनू भावें तुसीं नहीं जाणदे हैगे ਭਾਵੇਂ ਤੁਹਾਨੂੰ ਨਹੀਂ ਪਤਾ ਭਾਵੇਂ ਤੁਸੀਂ ਇੱਕ ਫਨ ਦੇ ਲਈ ਖੁਸ਼ੀ ਦੇ ਲਈ ਵੇਖਾ ਵੇਖੀ ਤੁਸੀਂ ਕੋਈ ਵੀ ਗੱਲ ਫੋਲੋ ਕਰਦੇ ਹੈਗੇ ਹੋ ਕੋਈ ਗੱਲ ਨਹੀਂ ਬਹੁਤ ਚੰਗੀ ਗੱਲ ਹੈ ਪਰ ਹਰ ਗੱਲ ਦੇ ਪਿੱਛੇ ਜਿਹੜਾ ਮਕਸਦ ਹੈਗਾ ਉਹ ਮਕਸਦ ਪਿਆਰ ਵੰਡਣ ਦਾ ਹੈ ਉਹ ਮਕਸਦ ਇਮਾਨਦਾਰੀ ਵਿਖਾਉਣ ਦਾ ਉਹ ਮਕਸਦ ਜਿਹੜਾ ਕੁਰਬਾਨੀ ਤੇ ਤਿਆਗ ਦਾ ਹੈਗਾ ਸੋ ਉਸ ਨੂੰ ਨਜ਼ਰ ਦੇ ਵਿੱਚ ਦਿਲ ਦੇ ਵਿੱਚ ਰੱਖਦੇ ਹੋਏ ਆਪਣੀ ਸੋਚ ਨੂੰ ਬਿਲਕੁਲ ਸਾਫ਼ ਸੁਥਰਾ ਕਰਨਾ ਔਰ ਖਾਸ ਤੌਰ ਤੇ ਜਿਹੜੀਆਂ ਭੈਣਾਂ ਹੁਣ ਨਵੀਆਂ ਵਿਆਹੀਆਂ ਹੋਈਆਂ ਨੇ ਉਹਨਾਂ ਨੂੰ ਬਿਲਕੁਲ ਵੀ ਨਹੀਂ ਪਤਾ ਕਿਉਂਕਿ ਉਹ ਇੱਥੇ ਦੀ ਅਮਰੀਕਾ ਕੈਨੇਡਾ ਦੀ ਜੰਮਪਲ ਹੈਗੀਆਂ ਉਹਨਾਂ ਨੂੰ ਨਹੀਂ ਪਤਾ ਪਰ ਉਹ ਜਾਣਨਾ ਚਾਹੁੰਦੀਆਂ ਨੇ ਸੋ ਉਹਨਾਂ ਨੂੰ ਮੈਂ ਇਹੀ ਕਹਾਂ ਕਿ ਆਪਣਾ ਮਨ ਸਾਫ਼ ਰੱਖੋ ਜੋ ਤੁਹਾਡੇ ਵੱਡੇ ਤੁਹਾਨੂੰ ਸਮਝਾਉਂਦੇ ਹੈਗੇ ਆ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਸ ਨੂੰ ਮੰਨ ਲਵੋ ਨਹੀਂ ਸਮਝ ਦੇ ਵਿੱਚ ਆਉਂਦਾ ਚੰਗਾ ਨਹੀਂ ਲੱਗਦਾ ਉਹਨਾਂ ਤੋਂ ਪੁੱਛੋ ਕਿ ਇਸ ਦੇ ਪਿੱਛੇ ਕੀ ਵਜ੍ਹਾ ਹੈਗੀ ਹੈ ਸਾਨੂੰ ਇਹ ਗੱਲ ਕਰਨੀ ਚਾਹੀਦੀ ਹੈ ਮੇਰੇ ਮਨ ਦੇ ਵਿੱਚ ਇੱਦਾਂ ਆ ਰਿਹਾ ਜਿਵੇਂ ਕਿ ਸਾਡੀ ਭੈਣਾਂ ਸਾਨੂੰ ਪੁੱਛ ਰਹੀਆਂ ਨੇ ਕਿ ਸ਼ੈਰੀ ਵਰਤ ਤੇ ਮਤਲਬ ਇੱਕ ਫਨ ਲਈ ਹੈਗਾ ਪਰ ਹਾਂ ਉਸ ਦੇ ਪਿੱਛੇ ਜਿਹੜੀ ਵਜ੍ਹਾ ਹੈਗੀ ਹੈ ਉਹ ਬਹੁਤ ਸੀਰੀਅਸ ਹੈ ਅੱਜ ਦੇ ਜ਼ਮਾਨੇ ਦੇ ਵਿੱਚ ਉਨੀ ਕੁ ਗੱਲਾਂ ਦੇ ਵਿੱਚ ਜਿਹੜੀ ਆ ਉਹ ਮਤਲਬ ਜਿਹੜਾ ਜਿਹੜੀ ਗੰਭੀਰਤਾ ਹੈ ਉਹ ਉਨੀ ਕੁ ਨਹੀਂ ਰਹਿ ਗਈ ਹੈ ਸੋ ਇਸ ਦੇ ਕਰਕੇ ਕੋਈ ਵੀ ਅਜਿਹਾ ਫੰਕਸ਼ਨ ਕੋਈ ਅਜਿਹਾ ਤਿਉਹਾਰ ਉਹ ਸਿਰਫ ਸੀਮਤ ਰਹਿ ਗਿਆ ਸੋਹਣੇ ਕੱਪੜਿਆਂ ਤੱਕ ਬਿਊਟੀ ਪਾਰਲਰਾਂ ਤੱਕ ਔਰ ਉਸ ਤੋਂ ਬਾਅਦ ਜੂਲਰੀ ਤੱਕ ਸੋਨਾ ਭਾਵੇਂ ਕਿੰਨਾ ਮਰਜ਼ੀ ਮਹਿੰਗਾ ਹੈਗਾ ਸੋ ਉਸਨੂੰ ਇੱਕ ਕੰਪੀਟੀਸ਼ਨ ਨਾ ਬਣਾਓ ਜੋ ਤੁਹਾਡਾ ਮਨ ਕਰਦਾ ਹੈਗਾ ਉਸ ਦੇ ਮੁਤਾਬਕ ਚਲੋ ਕੋਈ ਗੱਲ ਨਹੀਂ ਜੇ ਕੱਪੜਾ ਰਿਪੀਟ ਵੀ ਹੋ ਗਿਆ ਤੇ ਕੋਈ ਫਰਕ ਨਹੀਂ ਪੈਣ ਲੱਗਾ ਆਪਣੀ ਪਾਕਿਟ ਨੂੰ ਵੇਖੋ ਆਪਣਾ ਬਜਟ ਵੇਖੋ ਕੱਲ ਨੂੰ ਤੁਹਾਡੇ ਬੱਚੇ ਤੁਹਾਡੀਆਂ ਧੀਆਂ ਵੀ ਉਹੀ ਫੋਲੋ ਕਰਨਗੀਆਂ ਫਿਰ ਕੀ ਤੁਸੀਂ ਚਾਹੁੰਦੇ ਹੋ ਕਿ ਉਹ ਸਿਰਫ ਕੱਲੀਆਂ ਰਹਿਣ ਹਸਬੈਂਡ ਵਾਈਫ ਦੇ ਨਾਲ ਉਹ ਸੱਸ ਸਹੁਰੇ ਦੇ ਨਾਲ ਰਹਿਣਗੀਆਂ ਜੇ ਹਸਬੈਂਡ ਦਾ ਬਜਟ ਨਹੀਂ ਹੈਗਾ ਨਵੇਂ ਸੂਟ ਦਾ $500-$700 ਖਰਚਣ ਦਾ ਤੇ ਉਹ ਇਹੀ ਦੇਖਣਗੀਆਂ ਕਿ ਕਿਉਂਕਿ ਮੇਰੀ ਮੰਮੀ ਕਰਦੀ ਸੀਗੀ ਇਸ ਕਰਕੇ ਮੈਂ ਵੀ ਉਹੀ ਕਰਨਾ ਹੈਗਾ ਨਹੀਂ ਕੋਈ ਫਰਕ ਨਹੀਂ ਪਏਗਾ ਜੇ ਇੱਕ ਸੋਹਣੀ ਜਿਹੀ ਚੁੰਨੀ ਵੀ ਤੁਸੀਂ ਸੂਟ ਦੇ ਨਾਲ ਨਵੀਂ ਲੈ ਲਿੱਤੀ ਹੈਗੀ ਹੈ ਉਹ ਵੀ ਨਵਾਂਪਨ ਆ ਜਾਏਗਾ ਪਰ ਸੋਚ ਬਦਲੀ ਕਿ ਨਹੀਂ ਬਦਲੀ ਉਹ ਜ਼ਿਆਦਾ ਜ਼ਰੂਰੀ ਹੈਗਾ ਦਿਮਾਗ ਦੇ ਵਿੱਚ ਜੋ ਚੱਲ ਰਿਹਾ ਹੈ ਜਿਹੜੇ ਗੁੱਸੇ ਗਿਲੇ ਹੈਗੇ ਨੇ ਕਿ ਉਹ ਅੱਜ ਤੋਂ ਖਤਮ ਹੋ ਜਾਣਗੇ ਕਿ ਉਹ ਕੜਵਾਹਟ ਜਾਂ ਕੋਈ ਵੀ ਮਨ ਦੇ ਵਿੱਚ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਸ਼ਿਕਵਾ ਹੈਗਾ ਕਿ ਉਹ ਅੱਜ ਤੋਂ ਹੁਣ ਖਤਮ ਹੋ ਜਾਏਗਾ ਉਹ ਜ਼ਿਆਦਾ ਜ਼ਰੂਰੀ ਹੈ ਬਜਾਏ ਕਿ ਸੋਹਣੇ ਕੱਪੜਿਆਂ ਦੇ ਵੱਲ ਜਾ ਰਹੇ ਹੋ ਬਿਊਟੀ ਪਾਰਲਰਸ 'ਤੇ ਜਾ ਰਹੇ ਹੋ ਆਪਣੇ ਮਨ ਨੂੰ ਵੀ ਜਾਣਨਾ ਔਰ ਬਦਲਣਾ ਬਹੁਤ ਜ਼ਰੂਰੀ ਹੈਗਾ ਸੋ ਇਹ ਸਿਖਾਉਂਦਾ ਹੈ ਕਰਵਾ ਚੌਥ ਇਹ ਸਿਖਾਉਂਦਾ ਹੈ ਕੋਈ ਵੀ ਤਿਉਹਾਰ ਸੋ ਕਾਲਸ ਲੈਂਦੇ ਹਾਂ ਸਤਿ ਸ਼੍ਰੀ ਅਕਾਲ ਜੀ
हां जी सत श्री अकाल शहरी जी, बहुत वधिया लगदा जी तुहाडा प्रोग्राम जी। आज तो बहुत ही सोहने लग रहे हैं रेड सूट दे विच जी। मैं क्या मेनू भी मौका मिले तो एवरीडे मतलब हुंदा तुहाडा नमा ही सारा अपने पर आज बहुत ही प्यारे लग रहे। किदा वर्त रखे तुसी अज? हां जी टीवी ऑन हुणे कीता भैन। बिल्कुल मैं वर्त रखा हैगा तुहाडे सारेयां दे आशीर्वाद दे नाल। रात तो बाद शूटिंग भी करनी हैगी है और सारी जड़ी हिम्मत है वो अपने आप ही आ जाती है। हां जी हां जी जी परमात्मा का आशीर्वाद तो बस थानू। असी तो चलो सरदार असी तो रखते नहीं है वैसे साडे फ्रेंड ਹੈਗੇ ਆ ਰੱਖ ਦੀਆਂ ਕੁੜੀਆਂ ਤਾਂ ਵਧੀਆ ਹੈ ਤੁਹਾਡੇ ਲਈ ਸਾਰਿਆਂ ਲਈ ਖੁਸ਼ੀਆਂ ਭਰਿਆ ਦਿਨ ਆਇਆ ਇਹ ਤਾਂ ਹਮੇਸ਼ਾ ਏਦਾਂ ਹੀ ਆਉਂਦਾ ਰਹੇ ਜ਼ਿੰਦਗੀ ਵਧੀਆ ਚੱਲੇ ਪਿਆਰ ਮੁਹੱਬਤ ਵਾਲੀ ਪੈਂਦੀ ਆਹੀ ਆ। ਥੈਂਕ ਯੂ ਸੋ ਮਚ। ਹਾਂਜੀ ਬਸ ਤੁਹਾਨੂੰ ਬਸ ਆਵਿਸ਼ਕਾਰ ਨੇ ਲਈ ਆ। ਥੈਂਕ ਯੂ ਥੈਂਕ ਯੂ ਸੋ ਮਚ। ਔਰ ਮੈਂ ਵੀ ਸਾਰੀ ਵਿਸ਼ੇਸ਼ ਜਿਹੜੀਆਂ ਤੁਹਾਨੂੰ ਸਾਰਿਆਂ ਨੂੰ ਕਰ ਰਹੀ ਹਾਂ ਵਾਪਸ। ਸਤਿ ਸ਼੍ਰੀ ਅਕਾਲ ਜੀ। ਹੈਲੋ हेलो जी सत श्री अकाल, कौन बोल रहे हो? सत श्री अकाल शहरी, मैं ग्रेवाल आंटी बोल रही हूं बेटा। हां जी ग्रेवाल आंटी, किदा ठीक हो तुसी? ठीक ठाक बेटा। सदा जब ते सूरज दी लालियां तुहाडे चेहरा ते दगदियां रहन, सदा सुहागणा दीआं जोड़ियां बनियां रहन। थैंक यू सो मच। मुबारकां करवा चौथ दीआं तुहानूं बहुत बहुत। थैंक यू ग्रेवाल आंटी। बस थोड़े सारियां दी असीसां लेके सास दी और मां दी कमी पूरी हो जांदी है। बेटा वाहे गुरु है, घाट किसे नु ना पावे, बस उदा आशीर्वाद चाहिदा तुहानू जी। आप दे सिर ते उदा मेहर भरिया हाथ चाहिदा बेटा। बिलकुल ठीक गिरवाल आंटी, थैंक यू सो मच। ओके बेटा, सत श्री अकाल। सो स्वीट, अपने कमा फोन तो बाद भी तुसी फोन कर दे और जरूरी समझदे हो कि ਤੁਹਾਡੇ ਵੱਲੋਂ ਵੀ ਜਿਹੜਾ ਆਸ਼ੀਰਵਾਦ ਹੈ, ਬਲੈਸਿੰਗਸ ਹੈਗੀਆਂ, ਵਿਸ਼ੇਸ ਹੈਗੀਆਂ, ਉਹ ਸਾਡੇ ਤੱਕ ਪਹੁੰਚ ਜਾਣ। ਬਹੁਤ ਬਹੁਤ ਦਿਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਜੀ ਕੌਣ ਬੋਲ ਰਹੇ ਹੋ? ਹੈਲੋ ਸ਼ੈਰੀ ਜੀ, ਵਧਾਈਆਂ ਹੋਣ ਕਰਵਾ ਚੌਥ ਦੀਆਂ। ਬਿਲਕੁਲ ਸਾਰਿਆਂ ਨੂੰ ਵਧਾਈਆਂ ਜੀ, ਸਾਰੀਆਂ ਮੇਰੀਆਂ ਭੈਣਾਂ ਨੂੰ। ਬਹੁਤ ਸੋਹਣੇ ਲੱਗਦੇ ਜੇ ਤੁਸੀਂ ਵਰਤ ਰੱਖਿਆ ਹੈ ਨਾ। ਹਾਂਜੀ ਬਿਲਕੁਲ ਜੀ, ਹੁਣੇ ਹੀ ਕਾਲ ਲੱਗੀ ਦੇ। ਅੱਛਾ, ਕਿਤੇ ਪਹਿਲਾਂ ਕਰਦੀ ਰਹੀ ਤੇ ਨਹੀਂ ਲੱਗੀ, ਹੁਣੇ ਲੱਗੀ। ਮੈਂ ਕਿਹਾ ਚਲੋ ਵਧਾਈ ਦੇ ਲਵਾਂ। ਥੈਂਕ ਯੂ ਸੋ ਮਚ, ਥੈਂਕ ਯੂ ਜੀ। ਚਲੋ ਜੀ, ਬਹੁਤ ਬਹੁਤ ਸ਼ੁਕਰੀਆ, ਥੈਂਕ ਯੂ। ਸਤਿ ਸ਼੍ਰੀ ਅਕਾਲ ਜੀ। ਹੈਲੋ, ਸਤਿ ਸ਼੍ਰੀ ਅਕਾਲ ਜੀ। ਜੀ ਕੌਣ ਬੋਲ ਰਹੇ ਹੋ? ਅਸੀਂ ਮੈਰੀਲੈਂਡ ਤੋਂ ਬੋਲ ਰਹੇ ਹਾਂ, ਪਰਮਜੀਤ। ਹਾਂਜੀ ਪਰਮਜੀਤ ਜੀ। ਹਾਂਜੀ, ਪਹਿਲੀ ਵਾਰ ਕਾਲ ਕੀਤੀ ਜੀ ਅਸੀਂ ਤੁਹਾਡੇ ਕੋਲ। ਬਹੁਤ ਚੰਗੀ ਗੱਲ ਹੈ, ਪ੍ਰੋਗਰਾਮ ਬਹੁਤ ਵਧੀਆ ਲੱਗਦਾ। ਥੈਂਕ ਯੂ ਜੀ। ਤੇ ਸ਼ੈਰੀ ਜੀ ਨਾਲ ਗੱਲ ਕਰਾਇਓ ਜੀ। ਮੈਂ ਕਹਾਂ ਕਿ ਮੈਂ ਹੀ ਬੋਲ ਰਹੀ ਹਾਂ। ਹੈਲੋ, ਮੈਂ ਹੀ ਬੋਲ ਰਹੀ ਹਾਂ ਜੀ, ਤੁਹਾਡੀ ਸ਼ੈਰੀ ਬੋਲ ਰਹੀ ਹੈ। ਬਿਲਕੁਲ ਮੇਰਾ ਰੈਡ ਸੂਟ ਇੰਨਾ ਵੱਡਾ ਮੈਨੂੰ ਸਰਪ੍ਰਾਈਜ਼ ਮਿਲਿਆ ਜੀ। ਇਹ ਆਇਆ ਹੈਗਾ ਮਹਾਰਾਣੀ ਫੈਸ਼ਨਸ ਨਿਊਜ਼ ਜਰਸੀ ਤੋਂ, ਐਡੀਸਨ ਤੋਂ। ਸੋ ਜਿਹੜੀਆਂ ਵੀ ਪਹਿਣਾ ਜਿਨ੍ਹਾਂ ਨੂੰ ਮਤਲਬ ਸੂਟ ਚੰਗਾ ਲੱਗ ਰਿਹਾ ਹੈ। ਪਿਛਲੇ ਸਾਲ ਦੀ ਇੱਥੇ ਆਈ, ਤੁਹਾਡਾ ਪ੍ਰੋਗਰਾਮ ਦੇਖ ਰਹੀ ਹਾਂ, ਸਾਲ ਹੋ ਗਿਆ। ਓਕੇ ਓਕੇ, ਬਹੁਤ ਬਹੁਤ ਸ਼ੁਕਰੀਆ, ਥੈਂਕ ਯੂ ਸੋ ਮਚ। ਹਾਂਜੀ, ਮੇਰਾ ਬੇਟਾ ਇੱਥੇ ਮੈਰੀਲੈਂਡ ਰਹਿੰਦਾ ਜੀ, ਤੇ ਉਹ 2002 ਦਾ ਆਇਆ ਹੈ ਇੱਥੇ ਜੀ। ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ, ਥੈਂਕ ਯੂ ਸੋ ਮਚ, ਥੈਂਕ ਯੂ। ਸੋ ਜੀ, ਜੇ ਤੁਸੀਂ ਨਵੇਂ ਫੈਸ਼ਨ ਨਵੇਂ ਸੂਟਸ ਹਾਲੇ ਸ਼ੋਪਿੰਗ ਕਰਨੀ ਹੈ, ਨਿਊ ਜਰਸੀ ਦੇ ਵਿੱਚ ਹੈਗੇ ਹੋ, ਨਿਊਯਾਰਕ ਤੋਂ ਵੀ ਥੋੜ੍ਹਾ ਜਿਹਾ ਹੀ ਟਾਈਮ ਲੱਗਦਾ ਹੈ, ਜਾ ਸਕਦੇ ਹੋ ਮਹਾਰਾਣੀ ਫੈਸ਼ਨ ਪਲਾਜ਼ਾ, ਓਕ ਟ੍ਰੀ, ਨਿਊ ਜਰਸੀ, ਐਡੀਸਨ, ਨਿਊ ਜਰਸੀ। ਔਰ ਲੇਟੈਸਟ ਵਰਾਇਟੀ ਦੇ ਜਿਹੜੇ ਸੂਟਸ ਹੈਗੇ, ਮੈਨੂੰ ਇਹ ਐਮਬਰਾਇਡਰੀ ਜਿਹੜੀ ਬਾਹਾਂ 'ਤੇ ਹੈ ਮੈਨੂੰ ਬਹੁਤ ਚੰਗੀ ਲੱਗੀ ਸੀਗੀ, ਸੋ ਇਸ ਕਰਕੇ ਇਟ ਵਾਜ਼ ਅ ਸਰਪ੍ਰਾਈਜ਼ ਮੈਨੂੰ ਮਿਲਿਆ ਹੈਗਾ, ਸਰਪ੍ਰਾਈਜ਼, ਥੈਂਕ ਯੂ ਸੋ ਮੱਚ। ਔਰ ਇਸ ਦੇ ਨਾਲ ਹੀ ਬੜਾ ਵਧੀਆ ਦਿਨ ਨਿਕਲ ਗਿਆ, ਸ਼ਾਮੀ ਪੂਜਾ ਪਾਠ ਕਰਨਾ ਹੈ, ਥਾਲੀਆਂ ਵਟਾਨੀਆਂ ਨੇ, ਔਰ ਤੁਹਾਡੇ ਸਾਰਿਆਂ ਦੇ ਲਈ ਸ਼ੋਅ ਵੀ ਰਿਕਾਰਡ ਕਰਨਾ ਹੈਗਾ। ਸੋ ਉਮੀਦ ਕਰਦੇ ਹਾਂ ਕਿ ਜਿੰਨੀ ਹਿੰਮਤ, ਜਿੰਨੀ ਪੇਸ਼ੈਂਸ ਹੁਣ ਤੱਕ ਮੇਰੇ ਅੰਦਰ ਹੈਗੀ ਆ, ਉਹ ਹਮੇਸ਼ਾ ਬਣੀ ਰਹੇ, ਔਰ ਹਰ ਸਾਲ ਦਿਲੋਂ ਮਨੋ ਆਪਣੇ ਜੀਵਨ ਸਾਥੀ ਦੇ ਲਈ ਅਸੀਂ ਲੇਡੀਜ਼ ਵਰਤ ਰੱਖ ਸਕੀਏ, ਸਾਨੂੰ ਇੰਨੀ ਕੁ ਜਿਹੜੀ ਆ ਉਹ ਹਿੰਮਤ ਸਾਡੇ ਅੰਦਰ ਹੋਏ।
दो दो मिनट बाद अधे अधे घंटे बाद एक एक घंटे बाद पानी दे वाल भजदियां हैगियां और आज दे दिन पता भी नहीं चलेगा कि सारा दिन किदां बीत जाएगा। सो सारयां नूं मेरे वालों बहुत बहुत मुबारक, इजाजत दिओ, कल मिलांगी, सत श्री अकाल। अपनी बोली अपनी पहचान पंजाबी हर महफिल दी जान पंजाबियां दी है वखरी शान अपनी बोली अपनी पहचान।